بسم الله الرحمن الرحيم بنبيين نربيين ورسولين مدنيين بأخيه يصدلوا مصمام بألين وبنوها بتولين بوالدتها والسبتها والشبلها وهما نجل زكيما بسجا ودي وبالباكره والصادق حقا وبموسى ورزا وتقيا ونقيا وبزل اسكر والحجا تلقا بالحق الذي يزرب مصائف بحكم عزليا متقبل بقبولين حسن ربا دعانا بعليا بعليا بعلي يا صاحب الزمان ادركنا بحق دمي الله فضل الشهداء اللهم صل على محمد وآل محمد صلوات نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری صلوات باواز بلند پڑھو اللہم صلی علی محمد و آل محمد کائنات دا خالق تو اڈا ٹر رہے منظور فرماوے بانیاں نصفے ماتم وچھایا اپنی بارگاہ وچ قبول فرما بس ٹھیک ہے بابا میں تائیں رکھ دوں ہر مومن موالی نو مولا ہر تکلیف پریشانی تو محفوظ فرماوے جو مومن بیمارن بیمار کربلا دا صدقہ مولا نو صحت کامل شفا عطا فرماوے جی بسم اللہ انصر بیگم مومنہ انصر بیگم محمد منیر حسن بیمارن بیمار کربلا دا صدقہ مولا صحت کامل شفا عطا فرماوے ہر مومن موالی دین ایک دعا نیک حسرت اپنی بارگاہ وچ قبول فرماوے جو مومن بے اولادن صدقہ سائن دی اجڑی جھولی دانوں اولاد نری عطا فرماوے ہر مومن موالی نو مولا ہر تکلیف پریشانی تو محفوظ فرماوے جتنے مومن مومنہ ٹرکن دا ٹر رہے مولا منظور فرماوے میرے بھائی دا صفے ماتم وچھایا اپنی بارگاہ وچ قبول فرماوے مولا اس ذکر دے بدلے مولا انہاں وسیع رزق عطا فرماوے مولا انہاں دے بچیاں دی زندگی دراز فرماوے میں حقیر دی نوکری اپنی بارگاہ وچ قبول فرماوے ساری پہلی تے آخری بہت وڈی دعا ہے سارے بارہویں امام زمانہ دا جل ظہور فرماوے سکون قلب مہیا نماز کرتی ہے سلامت رہو زندگی دراز ہو تو بسم اللہ کرا سکون قلب مہیا نماز کرتی ہے غموں دکھوں سے ہمیں بے نیاز کرتی ہے بسم اللہ کرا سلامت رہو بھائی سلامت رہو سکون قلب مہیا نماز کرتی ہے غموں دکھوں سے ہمیں بے نیاز کرتی ہے علی کی ضرب جو افضل ہے کل لباتوں سے حسین وہ بھی تیرے سجدے پہ ناز کرتی ہے سلامت رہو بھائی زندگی دراز ہو تھوڑی مولا حسین تو سلامت رکھ سخی بادشاہ بسم اللہ جی نوکراں بابا نوکراں نوکراں سکون قلب مہیا نماز کرتی ہے غموں دکھوں سے ہمیں بے نیاز کرتی ہے علی کی ضرب جو افضل ہے کل باتوں سے حسین وہ بھی تیرے سجدے پہ ناز کرتی ہے مسجد میں پڑے رہتے ہیں چٹائی پر دن رات پریشان تو نہیں ہو رہے رسول دا فرمان ہے پاک رسول فرمائیں دن کہ حسین میرے چوئیں میں حسین ہی چوئیں ایویں گل ہے نا مولا فرمائیں دن جتھے میرا ذکر ہو سی اتھے حسین دا ذکر ہو سی جتھے حسین دا ذکر ہو سی اتھے میرا ذکر ہو سی اے امام بارگاہ ہے نا یا گھر یا مجلس حسین تا ہے نا
ਐਵੇਂ ਗੱਲ ਨਾ, ਮਜਲਿਸ ਜਿੱਥੇ ਵੀ ਹੋਵੇ ਉਸ ਮਜਲਿਸ ਦੇ ਵਿੱਚ ਨਬੀਆਂ ਦਾ ਜ਼ਿਕਰ ਹੀ ਹੁੰਦਾ ਹੈ, ਵਲੀਆਂ ਦਾ ਜ਼ਿਕਰ ਹੀ ਹੁੰਦਾ ਹੈ, ਵਸੀਆਂ ਦਾ ਜ਼ਿਕਰ ਹੀ ਹੁੰਦਾ ਹੈ, ਲੇਕਿਨ ਨਾ ਮਜਲਿਸ ਹੁਸੈਨ ਹੈ। ਇੱਥੇ ਰਸੂਲ ਦਾ ਜ਼ਿਕਰ ਹੀ ਹੁੰਦਾ ਹੈ, ਮਸਜਿਦ 'ਚ ਜਿੱਥੇ ਮੁਹੰਮਦ ਦਾ ਜ਼ਿਕਰ ਹੁੰਦਾ ਹੈ ਉੱਥੇ ਹੁਸੈਨ ਦਾ ਜ਼ਿਕਰ ਹੀ ਹੁੰਦਾ ਹੈ। ਮਸਜਿਦ ਮੇਂ ਪੜੇ ਰਹਿਤੇ ਹੈ ਚਟਾਈ ਪਰ ਦਿਨ ਰਾਤ, ਮੁਹੰਮਦ ਕੇ ਅਜ਼ਾਖਾਨੇ ਮੇਂ ਸਰ ਖਮ ਨਹੀਂ ਕਰਤੇ। ਸਲਾਮਤ ਰਹੋ ਭਾਈ, ਜ਼ਿੰਦਗੀ ਹੋਵੇ ਤੁਹਾਡੀ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਮਸਜਿਦ ਮੇਂ ਪੜੇ ਰਹਿਤੇ ਹੈ ਚਟਾਈ ਪਰ ਦਿਨ ਰਾਤ, ਮੁਹੰਮਦ ਕੇ ਅਜ਼ਾਖਾਨੇ ਮੇਂ ਸਰ ਖਮ ਨਹੀਂ ਕਰਤੇ। ਸਜਦੇ ਮੇਂ ਹੋਆ ਕਤਲ ਮੁਹੰਮਦ ਕਾ ਨਵਾਸਾ, ਯੇ ਕੈਸੇ ਨਮਾਜ਼ੀ ਹੈ ਜੋ ਮਾਤਮ ਨਹੀਂ ਕਰਤੇ। ਸਲਾਮਤ ਰਹੋ, ਸਲਾਮਤ ਰਹੋ ਭਾਈ, ਜ਼ਿੰਦਗੀ ਦਰਾਜ਼ ਹੋਣ ਤੁਹਾਨੂੰ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰਹੋ ਭਾਈ ਜੀ। ਮੈਂ ਨੌਕਰ ਹਾਂ ਬਾਬਾ, ਨੌਕਰ ਹਾਂ, ਨੌਕਰ ਜੀ। ਬਿਸਮਿਲ੍ਲਾ ਜੀ, ਬਿਸਮਿਲ੍ਲਾ ਜੀ, ਬਿਸਮਿਲ੍ਲਾ। ਜ਼ਿੰਦਗੀ ਦਰਾਜ਼ ਹੋ, ਹੁਸੈਨ ਰਾਜ਼ੀ ਹੋਣੇ, ਹੁਸੈਨ ਦੀ ਮਾਂ ਰਾਜ਼ੀ। ਬਿਸਮਿਲ੍ਲਾ ਜੀ, ਜਵਾਨੀ ਨਸੀਬ। ਮਸਜਿਦ ਮੇਂ ਪੜੇ ਰਹਿਤੇ ਹੈ ਚਟਾਈ ਪਰ ਦਿਨ ਰਾਤ, ਮੁਹੰਮਦ ਕੇ ਅਜ਼ਾਖਾਨੇ ਮੇਂ ਸਰ ਖਮ ਨਹੀਂ ਕਰਤੇ। ਸਜਦੇ ਮੇਂ ਹੋਆ ਕਤਲ ਮੁਹੰਮਦ ਕਾ ਨਵਾਸਾ, ਯੇ ਕੈਸੇ ਨਮਾਜ਼ੀ ਹੈ ਜੋ ਮਾਤਮ ਨਹੀਂ ਕਰਤੇ। ਜ਼ਿੰਦਗੀ ਦਰਾਜ਼ ਹੋ ਤੁਹਾਨੂੰ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਮੇਰੀ ਹਯਾਤ ਮੇਂ ਹਰ ਵਕਤ ਚੈਨ ਰਹਿਤਾ ਹੈ, ਤਵੱਜੋ ਭਾਈ, ਮੇਰੀ ਹਯਾਤ ਮੇਂ ਹਰ ਵਕਤ ਚੈਨ ਰਹਿਤਾ ਹੈ, ਮੈਂ ਦੀਨ ਇਸ਼ਕ ਪੇ ਹੂੰ ਮੁਝ ਪੇ ਦੇਨ ਰਹਿਤਾ ਹੈ, ਯਦੀਦ ਮੁਝ ਸੇ ਬਈਅਤ ਤਲਬ ਨਹੀਂ ਕਰਤਾ, ਉਸੇ ਪਤਾ ਹੈ ਕਿ ਮੁਝ ਮੇਂ ਹੁਸੈਨ ਰਹਿਤਾ ਹੈ। ਸਲਾਮਤ ਰਹੋ ਭਾਈ, ਤੁਹਾਡੀਆਂ ਜ਼ਿੰਦਗੀਆਂ ਦਰਾਜ਼ ਹੋਣ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖ। ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਸਲਾਮਤ ਰਹੋ ਭਾਈ, ਸਲਾਮਤ ਰਹੋ ਭਾਈ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਮੇਰਾ ਦਿਲ ਏ ਸਰਦਾਰ ਦੀ ਅਜ਼ਮਤ ਦੀਆਂ ਤਰ੍ਹਾਂ ਰੁਬਾਈਆਂ ਪੜ੍ਹੀਆਂ, ਮੇਰਾ ਦਿਲ ਏ ਇਸ ਦੇ ਨੌਕਰ ਦੀਆਂ ਦੋ ਰੁਬਾਈਆਂ ਸੁਣਾਵਾਂ। ਇੱਕ ਬਾ ਵਫਾ ਨੇ ਮਾਰ ਕੇ ਪਾਣੀ ਕੋ ਠੋਕਰੇ, ਤਵੱਜੋ ਭਾਈ ਤਵੱਜੋ, ਇੱਕ ਬਾ ਵਫਾ ਨੇ ਮਾਰ ਕੇ ਪਾਣੀ ਕੋ ਠੋਕਰੇ, ਦਰਿਆ ਕੋ ਖੁਦ ਹੀ ਪਿਆਸ ਕਾ ਆਦੀ ਬਣਾ ਦਿਆ। ਸ਼ਾਬਾਸ਼, ਸ਼ਾਬਾਸ਼ ਭਾਈ, ਸ਼ਾਬਾਸ਼, ਸਲਾਮਤ ਰਹੋ ਭਾਈ, ਸਲਾਮਤ ਰਹੋ ਭਾਈ, ਜ਼ਿੰਦਗੀ ਦਰਾਜ਼ ਹੋਵੇ ਤੁਹਾਡੀ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖ। ਮੈਂ ਬਿਸਮਿਲ੍ਲਾ ਕਰਾਂ, ਮੈਂ ਬਿਸਮਿਲ੍ਲਾ ਕਰਾਂ, ਇੱਕ ਬਾ ਵਫਾ ਨੇ ਮਾਰ ਕੇ ਪਾਣੀ ਕੋ ਠੋਕਰੇ, ਦਰਿਆ ਕੋ ਖੁਦ ਹੀ ਪਿਆਸ ਕਾ ਆਦੀ ਬਣਾ ਦਿਆ। ਪਾਣੀ ਤਵਾਫ ਕਬਰ ਕਾ ਕਰਨੇ ਲਗਾ ਆਯਾਜ਼, ਅਬਾਸ ਨੇ ਫੌਰਾਤ ਕੋ ਵੀ ਹਾਜੀ ਬਣਾ ਦਿਆ। ਸਲਾਮਤ ਰਹੋ ਭਾਈ, ਸਲਾਮਤ ਰਹੋ, ਸਲਾਮਤ ਰਹੋ, ਸਲਾਮਤ ਰਹੋ। ਹੈਦਰੀ ਜ਼ਿੰਦਗੀ ਹੋਵੇ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਮੈਂ ਨਾ ਚਾਰ ਪੜੀਆਂ ਨੂੰ ਪੰਜਵੀਂ ਪੂਰੀ ਕਰ ਛੋੜਾਂ, ਹੇ ਇਜਾਜ਼ਤ। ਲਫ਼ਜ਼ ਸਿਤਮ ਕੇ ਹਰਫੋ ਮਹਾਨੀ ਕੋ ਮਾਰ ਕੇ, ਲਫ਼ਜ਼ ਸਿਤਮ ਕੇ ਹਰਫੋ ਮਹਾਨੀ ਕੋ ਮਾਰ ਕੇ, ਲਹਿਰੋਂ ਕੇ ਸਰ ਉਠਾਤੀ ਰਵਾਨੀ ਕੋ ਮਾਰ ਕੇ, ਤਾਰੀਖ ਕੀ ਜ਼ਮੀਨ ਪੇ ਲਿਖਾ ਹੈ ਆਜ ਵੀ, ਪਿਆਸੇ ਨੇ ਜੰਗ ਜੀਤ ਲਈ ਪਾਨੀ ਕੋ ਮਾਰ ਕੇ। ਸਲਾਮਤ ਰਹੋ ਭਾਈ, ਜ਼ਿੰਦਗੀ ਦਰਾਜ਼ ਹੋਵਾਂ ਤੁਹਾਡੀ, ਸਲਾਮਤ ਰਹੋ ਭਾਈ। ਬਿਸਮਿਲ੍ਲਾ ਕਰ, ਮੈਂ ਬਿਸਮਿਲ੍ਲਾ। ਸਲਵਾਤ ਬਾਬਾ ਸੇ ਬੁਲੰਦ ਪੜੋ, ਅੱਲਾਹੁਮਾ ਅਊਜ਼ ਬਿੱਲਾਹਿ ਮਿਨਸ਼ ਸ਼ੈਤਾਨਿ ਰਜੀਮ, ਬਿਸਮਿਲ੍ਲਾਹਿ ਰਹਿਮਾਨਿ ਰਹੀਮ। ਅਲਹਮਦੁਲਿਲਾਹ ਆਲਮੀਨ, ਅਸਲਾਤ ਵਸਲਾਮ ਅਲਾ ਅਸ਼ਰਫਿਲ ਅੰਬੀਆ ਵਲ ਮੁਰਸਲੀਨ, ਸਲਵਾਤ ਵ ਖਤਮ ਨਬੀ ਜੀ ਮਾਰਸਲ ਨਾ ਕੈਲਾ ਰਹਿਮਤ ਲਿਲਾਲਮੀਨ, ਸਲਵਾਤ ਆਬਿਦ ਗੁਆਰਾ ਤਰੁਆ ਗਏ ਦਰਬਾਰ ਸ਼ਾਮ, ਸ਼ਲਵਸਤੇ ਰਹੋ ਭਾਈ।
ਸਲਾਮਤ ਰਹੋ ਸਿਵਾਏ ਗਮ ਹੁਸੈਨ ਦੇ ਕੋਈ ਗਮ ਨਾ ਵੇਖੋ ਸੈਨ ਤੁਹਾਡੀ ਮੁਕਾਮ ਮਨਜ਼ੂਰ ਫਰਮਾਵੇ ਨਾ ਹੋਵੇ ਆਸ਼ਾ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਜੀ ਨਾ ਕਰਾਂ ਆਬਿਦ ਰਾਤ ਨੂੰ ਆ ਗਏ ਦਰਬਾਰ ਸ਼ਾਮ ਬਿਸਮਿਲਾ ਸਲਾਮਤ ਰਹੋ ਬਾਈ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਆਬਿਦ ਗੋ ਰਾਤ ਨੂੰ ਆ ਗਏ ਦਰਬਾਰ ਸ਼ਾਮ ਦੇ ਔਖੇ ਸਫ਼ਰ ਤੇ ਤੰਗ ਜਾਏ ਬਾਜ਼ਾਰ ਸ਼ਾਮ ਵਾਹ ਭਾਈ ਵਾਹ ਵਾਹ ਭਾਈ ਵਾਹ ਹੁਸੈਨ ਰਾਜ਼ੀ ਹੁਣੇ ਬਾਈ ਹੁਸੈਨ ਦੀ ਮਾਂ ਰਾਜ਼ੀ ਹੁਣੇ ਸਲਾਮਤ ਰਹੋ ਬਾਈ ਜ਼ਿੰਦਗੀ ਸਾਰੀ ਉਹ ਨਿਰਵਾਰ ਸ਼ਾਮ ਵਾਹ ਭਾਈ ਵਾਹ ਵਾਹ ਭਾਈ ਵਾਹ ਬਿਸਮਿਲਾ ਸਲਾਮਤ ਰਹੋ ਭਾਈ ਸਲਾਮਤ ਰਹੋ ਨੌਕਰ ਬਾਬਾ ਮੈਂ ਲੱਖ ਵਾਰੀ ਪੜਾਂ ਸੈਯਦਾ ਦੇ ਮੈਂ ਕੋਈ ਮਕਤੂਲ ਨਾਰਾਜ਼ ਨਾ ਥੀਵੇ ਤੁਹਾਨੂੰ ਮੈਂ ਦਫਨਾ ਨਹੀਂ ਸਕਦਾ ਉਹ ਮੇਰੇ ਹੱਥ ਰੁੱਜ ਗਏ ਵਿੱਚ ਕਣੀਆਂ ਦੇ ਤੁਹਾਡੀਆਂ ਲਾਸ਼ਾਂ ਚ ਨਹੀਂ ਵਾਹ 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 ਬਿਸਮਿਲਾ ਬਿਸਮਿਲਾ ਕਰਾਂ ਸਲਾਮਤ ਰਹੋ ਭਾਈ ਸਲਾਮਤ ਰਹੋ ਹੁਸੈਨ ਰਾਜ਼ੀ ਹੁਣੇ ਬੇ ਹੁਸੈਨ ਦੀ ਮਾਂ ਰਾਜ਼ੀ ਹੁਣੇ ਨੌਕਰ ਬਾਬਾ ਨੌਕਰ ਮੈਂ ਬਿਸਮਿਲਾ ਕਰਾਂ ਜੀ ਨੌਕਰ ਬਾਬਾ ਨੌਕਰ ਹੱਥ ਰੁੱਜ ਗਏ ਵਿੱਚ ਕਣੀਆਂ ਦੇ ਤੁਹਾਡੀਆਂ ਲਾਸ਼ਾਂ ਚ ਨਹੀਂ ਵਾਹ ਭਾਈ ਵਾਹ ਵਾਹ ਭਾਈ ਵਾਹ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਸੈਨ ਰਾਜ਼ੀ ਹੁਣੇ ਭਾਈ ਸੈਯਦਾ ਦੇ ਮੈਂ ਕੁਸ਼ਾਮ ਗਰੀਬਾਂ ਹਾਏ ਵੋ ਲੋਟ ਪੈ ਗਈ ਤੁਹਾਨੂੰ ਕਫਨ ਪਵਾ ਨਹੀਂ ਸਕਦਾ ਵਾਹ ਸਾਂ ਵਾਂਗੂ ਛੋੜੀ ਬਹਿਨਾਈ ਉਹ ਦਰਦ ਭੁਲਾ ਨਹੀਂ ਵਾਹ ਬਾਈ ਵਾਹ ਵਾਹ ਬਾਈ ਵਾਹ ਬਿਸਮਿਲਾ ਕਰਾਂ ਬਿਸਮਿਲਾ ਕਰਾਂ ਹੁਸੈਨ ਰਾਜ਼ੀ ਉਹਨੇ ਬਾਈ ਹੁਸੈਨ ਦੀ ਮਾਂ ਰਾਜ਼ੀ ਉਹਨੇ ਜਿਹੜੇ ਬੰਦੇ ਜਾਣਾ ਹੀ ਉਹਨੇ ਹੁਸੈਨ ਦਾ ਵਾਸਤਾ ਹੀ ਸਾਰ ਚਾਹਵੇਂ ਮਕਤਲ ਕਰਬਲਾ ਚ ਬਜ਼ੁਰਗੋ ਹਰ ਮਸਤੂਰ ਰੁੰਨੀ ਭਾਵੇਂ ਇੱਕ ਵਹਿਣ ਹੀ ਕੀਤਾ ਰੁੰਨੀ ਤੇ ਹੈ ਨਾ ਇਸੇ ਮਕਤਲ ਕਰਬਲਾ ਚ ਅੱਬਾਸ ਦਾ ਪੁੱਤਰੇ ਨਾ ਜਿੰਦਾ ਫਜ਼ਲ ਤੁਰਦਾ ਪਿਓ ਦੀ ਲਾਸ਼ ਤੇ ਆਖ ਲੈ ਰੋਕਿਆ ਤੇ ਬਾਬਾ ਜਾਗਿਆ ਜਿੰਦਾ ਨਿਗਰਾਨ ਨਵੇਂ ਉਹਦੀ ਚਾਦਰ ਕਾਈ ਨਹੀਂ ਵਾਹ ਬਾਈ ਵਾਹ ਵਾਹ ਬਾਈ ਵਾਹ ਹੁਸੈਨ ਰਾਜ਼ੀ ਉਹਨੇ ਬਾਈ ਹੁਸੈਨ ਦੀ ਮਾਂ ਰਾਜ਼ੀ ਜੀ ਨਾ ਜੀ ਨਾ ਕਰਾਂ ਜੀ ਨਾ ਕਰਾਂ ਜੀ ਮੈਂ ਲੱਖ ਫੇਰੀ ਪੜਾਂ ਬਾਬਾ ਜਿਹਦੇ ਪਾਰੇ ਦੇ ਦਾਵੇਂ ਉਹ ਕੜੀਆਂ ਪਾ ਕੇ ਆਈ ਖੜੀ
बुजुर्गो जवानो पियो दिलाज ते कियो जी अमन सा डिठा सो मां बाजी उबाले कदम चेंदो या उठो आए जिता हुसैन दी छोटी धी पेरोनी आके वात दे पियो दा कातिल क्यों हंस दे मेरे पियो दी लाश दे वाह भाई वाह बिस्मिल्लाह करा मैं बिस्मिल्लाह करा सैन राजी हो भी सैयदा दायून हाशमी है न तो हाय बाबू सारे क्यों नहीं तो ने दे दा जाके वो रब जाने शिमरनो के मिल दे मेरे पियू दे जखाम दुखा वाह भाई वाह बिस्मिल्लाह बिस्मिल्लाह सैन राजी होई भाई हुसैन दी मां राजी होने भाई सैन राजी होने जितने मोमिन हुसैन दी मां नु मकान दे बनाया कदी घर रोंदा टर भी अगर जड़ी दीवार रोंदा टुरियो लोग पुछनी क्यों वधरो ने रोके आखे उस गरीब नु वधरो जंदी लाश ते बहना नहीं रोनिया वाह हुसैन राजी होने भाई हुसैन दी मां राजी होने सारे आए तो हुसैन दी मां नु मकान दे वेणो जी नौकर बाबा नौकर जितने बुजुर्ग गजादार बैठे हो हर नमाज दे बाद दुआ मंगी करो पांच पोत्रो में धी जरूर होवे बाबा जी पोत्र जदा दीवारे सो देन धिया मंजे दीवारे सो दियां बिस्मिल्ला करा जड़ा बंदा धी रखदा सर चाक मैं जवाब दे हुसैन दवास तई धी रखना है तो मिन्नत करें दा पुत्रा ना लुढ़ेर कदर करें धी दी कदर वेखनी आई तो हुणे जसले घर वने पुत्र नु झिणक देवे जेडा शरीफ हो सी गुस्से नाल वेख सी पुत्र गुस्से नाल वेख सी जदा धी नु झिणक देसे सर झिक कर के आखसी बाबा मैनू जो झिणका देना है मैं तेरे घर च चोखा रहना है वाह सैन राजी होने हुसैन दी मां राजी होने मैं बिस्मिल्लाह करा धी दी कदर वेखनी आई तक दाई धी नु वेड़े चु खाली टोरे तैनू हुसैन दा वास्ता दरवाजे ते खलो के धी दा टुरना वेखे जे तई तेरा दरवाजा नजर आसी कांड ना करे सी दुआ दे हाथ उठा गया सी बाबा मैं तो टुरी वे नहीं शाला पुत्रा नाल वसदा रहे वाह बिस्मिल्ला करा मैं नौकर हाथ नहीं बढ़ने बाबा मैं नौकर मैं लख फरी बढ़ा मैं बिस्मिल्ला करा आज दा मुसलमान दे शिये रोंदे इन क्यों नहीं आदा शिये मार क्यों नहीं गए भाईजान कहना जेडा बंदा गरीब होवे भावे 400 दा मजदूर होवे कदाइयों दे कोल पुछे तेरी धी दी कबर किथे मुद्दत तू बाद पुछे तेनू धी दी कबर भी खैसी आज तक गरीब धी दी कबर नहीं भूल सकदा कदाई रसूल दे रोजे ते वने जालिया जात पा गया के आप तो सोना वस्ता भी आए तेरी धी दी कबर की वाह सैन राजी होने भाई हुसैन दी मां राजी होने बिस्मिल्ला करा नबियां दा सरदार नबियां दा तू तो कायनात अमीर है गुरबत दा दावा क्यों कीता सैयद रो क्या दा इस गल गरीब तेरी हक थी आई मेरियां त्रायां रोंदी या गल तेरी भावे के कबर तेरे शहर च मेरिया त्रैये रोल गईया ओ कबर नाल कबर नहीं रलिया कई शाम सुती है कई लाहौर वन सुती वाह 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 बिस्मिल्लाह तोड़ता ही रहो ना भाई
ਉਹਨਾਂ ਰਵਾ ਜਿਵੇਂ ਅਲੀ ਦੀਆਂ ਧੀਆਂ ਚਾਹੁੰਦੀਆਂ ਨੇ। ਬਿਸਮਿਲਾ ਕਰਾਮਾ ਬਿਸਮਿਲਾ ਜੀ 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 ਨੌਕਰ ਜੀ ਨੌ ਜੀ ਨੌਕਰ ਬਾਬਾ ਜੀ ਜੀ ਨੌਕਰ ਜੀ ਨੌਕਰ ਅਲੀ ਰੋ ਕਿਆ ਦਾ ਮੈਂ ਇਸ ਗੱਲੋਂ ਗਰੀਬਾਂ ਤੇਰੀ ਹੈ ਕਈ ਮੇਰੀਆਂ ਤਰਾਇਆਂ ਰੋਇਂ ਦਿੱਤੀ ਅੱਗਾ ਲੈ ਤੇਰੀ ਭਾਵੇਂ ਹੈ ਕਈ ਕਬਰ ਤੇਰੇ ਸ਼ਹਿਰ ਚ ਮੇਰੀਆਂ ਤਰਾਇਆਂ ਰੁਲ ਗਈ ਬਤ ਕਰ ਬਲਾਇ ਤੂੰ ਆਜ਼ਮ ਦਾ ਨਾਨਾ ਮੁਹੰਮਦ ਤੂੰ ਅਮੀਰ ਹੈ ਬਾਬਾ ਅਲੀ ਤੂੰ ਅਮੀਰ ਹੈ ਮੈਂ ਹੁਸੈਨ ਗਰੀਬਾਂ ਆ ਦਿਨ ਤੂੰ ਕਿਵੇਂ ਗਰੀਬ ਹੈ ਸ਼ਬੀਰ ਹੋ ਕੇ ਆ ਦੇ ਤੁਹਾਡੀਆਂ ਧੀਆਂ ਜਿਤਨੀਆਂ ਰੁਲੀਆਂ ਨੇ ਜਿੱਦਾਂ ਕਬਰਾਂ 'ਚ ਗਈਆਂ ਉਹਨਾਂ ਦੇ ਹੱਥ ਆਜ਼ਾਦ ਹਨ ਜਿੱਦਾਂ ਮੇਰੀ ਕਬਰ 'ਚ ਗਈ ਹੈ ਹੱਥ ਮੱਥੇ ਆਇਆ ਆਦਿ ਆਈ ਸਜਾਦ ਰਾਤ ਨਾ ਰੋ ਮੈਂ ਕੋਈ ਕਫਨ ਮੰਗ ਨੌਕਰਾਂ ਬਾਬਾ ਨੌਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਹਰ ਮੋਮਿਨਾਂ ਦਾ ਦਾਰਾ ਦੇ ਹੁਸੈਨ ਗਰੀਬ ਹੈ ਬਾਬਾ ਜੀ ਮਾਈਆਂ ਦਾ ਹੁਸੈਨ ਗਰੀਬ ਹੈ ਪਰ ਵੱਡਾ ਗਰੀਬ ਸਜਾਦ ਹੈ ਬਾਬਾ ਹੁਸੈਨ ਇਸ ਗੱਲੋਂ ਗਰੀਬ ਹੈ ਜੋ ਕਰਬਲਾ ਚ ਹੁਸੈਨ ਫਿਰਾ ਮਰੀਂਦੇ ਡਿੱਠੇ ਨੇ ਸਜਾਦ ਉਹ ਗਰੀਬ ਹੈ ਜੇ ਬਾਜ਼ਾਰਾਂ ਚ ਭੈਣ ਮਰੀਂਦੀ ਡਿੱਠੀ ਹੈ ਹੱਥ ਬਣ ਗਿਆ ਦੀ ਆਈ ਬਾਬੇ ਦੇ ਕਾਤਲ ਨੂੰ ਆਖ ਮੈਨੂੰ ਮੂੰਹ ਦੇ ਨਾ ਉਹ ਮੇਰਾ ਰੁਖਸਾਰ ਜ਼ਖਮੀਆਂ ਨੂੰ ਮੈਂ ਤਮਾਚੇ ਜਲੇ ਜੀ ਮੈਂ ਜੀ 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 ਨਾ ਕਰਾਂ ਜੀ ਨਾ ਕਰਾਂ ਜੀ ਨਾ ਕਰਾਂ ਹੁਸੈਨ ਉਹ ਗਰੀਬ ਹੈ ਜੈ ਮੈਦਾਨ ਕਰਬਲਾ ਚ ਵੀਰਾ ਮਰੀਂਦੇ ਡਿੱਠਣ ਸਜਾ ਦੋ ਗਰੀਬ ਹੈ ਜੈ ਬਾਜ਼ਾਰਾਂ ਚ ਭੈਣ ਮਰੀਂਦੀ ਡਿੱਠਣ ਹੁਸੈਨ ਤੇ ਸਜਾ ਨੂੰ ਬੜਾ ਫਰਕ ਹੈ ਹੁਸੈਨ ਦੀ ਕਸਮ ਹੈ ਮੈਦਾਨ ਕਰਬਲਾ ਚ ਜਦੋਂ ਹੁਸੈਨ ਫਿਰਾਵਾਂ ਦੀਆਂ ਲਾਸ਼ਾਂ ਚ ਆਈਆਂ ਨੂੰ ਹੱਥ ਆਜ਼ਾਦ ਹਨ ਜਦੋਂ ਸਜਾਦ ਭੈਣ ਦਾ ਜਨਾਜ਼ਾ ਚ ਹੱਥ ਬੱਧੇ ਆਇਆ ਬਸ ਭਾਈ ਨਾਰਾਜ਼ ਨਹੀਂ ਹੋਣਾ ਮਾਂ ਹੁਸੈਨ ਦੀ ਤੁਹਾਡੀ ਮੁਕਾਨ ਮਨਜ਼ੂਰ ਫਰਮਾਵੇ ਜਿਤਨੇ ਮੋਮਿਨ ਆਏ ਬੈਠੇ ਹੋ ਮੌਲਾ ਤੁਹਾਡੀਆਂ ਜ਼ਿੰਦਗੀਆਂ ਦਰਾਜ਼ ਫਰਮਾਵੇ ਮੌਲਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਰਾਜ਼ ਫਰਮਾਵੇ ਮੇਰੇ ਭਾਈ ਅਖਤਰ ਦਾ ਸਫ਼ੇ ਮਾਤਮ ਵਿਛਾਇਆ ਮੌਲਾ ਮਨਜ਼ੂਰ ਫਰਮਾਵੇ ਹਰ ਮੋਮਿਨ ਮਵਾਲੀ ਨੂੰ ਮੌਲਾ ਹਰ ਤਕਲੀਫ ਪਰੇਸ਼ਾਨੀ ਤੋਂ ਮਹਿਫੂਜ਼ ਫਰਮਾਵੇ ਮੈਂ ਹਕੀਰ ਦੀ ਨੌਕਰੀ ਮਨਜ਼ੂਰ ਫਰਮਾਵੇ ਸਾਡੀ ਪਹਿਲੀ ਅਤੇ ਆਖਰੀ ਬਹੁਤ ਵੱਡੀ ਦੁਆ ਹੈ ਸਾਡੇ ਬਾਰਵੇਂ ਇਮਾਮ ਜ਼ਮਾਨਾ ਦਾ ਜਲ ਜ਼ਹੂਰ ਫਰਮਾਵੇ ਸਲਵਾਤ ਬਾਬਾ ਜ਼ੇ ਬੁਲੰਦ ਪੜ੍ਹੋ ਅੱਲਾਹੁਮਾ ਸੱਲੇ ਅਲਾ ਮੁਹੰਮਦ ਆਲੇ ਮੁਹੰਮਦ ਮੌਲਾ ਹੁਸੈਨ ਤੋਂ ਰੰਗ ਲਾਵੇ ਮੌਲਾ ਤੁਹਾਡੀ ਜ਼ਿੰਦਗੀ ਦਰਾਜ਼ ਕਰੇ ਬੜਾ ਇੰਤਜ਼ਾਰ ਮੈਂ ਕਰਾਇਆ ਮੈਂ ਮਾਜ਼ਰਤ ਕਰੀ ਪਿੱਛੇ ਲੇਟ ਹੋ ਗਈਆਂ ਮੇਰੇ ਦਿਲ ਲਈ ਬਈ ਤੁਸੀਂ ਇਤਨੀ ਦੇਰ ਬੈਠੇ ਰਹੋ ਤਾਂ ਮਜਲਿਸ ਜਨਾਬ ਨੂੰ ਮੈਂ ਪੂਰੀ ਸੁਣਾਵਾਂ ਇਹ ਜਗਤ ਸੁਣਾਵਾਂ ਖੁਸ਼ਕਿਸਮਤ ਉਹ ਇਨਸਾਨ ਜਿਹਦਾ ਅਲੀ ਜੀ ਆ ਇਮਾਮ ਹੈ ਬਿਸਮਿਲਾ ਅਲੀ ਇਮਾਮ ਸਿਰਫ ਸ਼ੀਆਂ ਅਤੇ ਸੁਨੀਆਂ ਦਾ ਨਹੀਂ ਅਲੀ ਇਮਾਮ ਪੂਰੀ ਕਾਇਨਾਤ ਦਾ ਇਮਾਮ ਅੱਗੋਂ ਹਰ ਕਹਿਣ ਦੇ ਜ਼ਰਫ ਦੀ ਬਾਂਹ 'ਤੇ ਕੋਈ ਮੰਨ ਲਵੇ ਤਾਂ ਵੱਤੇ ਹੀ ਅਲੀ ਅਲੀ ਹੈ ਕੋਈ ਨਾ ਮੰਨੇ ਇਨ੍ਹਾਂ ਦੇ ਬਾਰੇ ਸੋਚਣਾ ਨਹੀਂ ਚਾਹੀਦਾ ਇਨ੍ਹਾਂ ਨੂੰ ਮੰਨ ਲਵਣਾ ਚਾਹੀਦਾ ਬਾਬਾ ਜੀ ਨੇ ਸੋਚਿਆ ਉਹ ਸ਼ੈਤਾਨ ਬਣ ਗਏ ਜਿਹਨਾਂ ਸਿਰਫ ਮੰਨ ਲਈਆ ਉਹ ਸਲੇਮਾਨ ਬਣ ਗਏ ਸਲਾਮਤ ਰਹੋ ਬਈ ਸਲਾਮਤ ਰਹੋ ਏਡੇ ਕਰੀਮ ਏਡੇ ਲਜਬਾਨ ਲੈਣ ਇਨਸਾਨ ਦੀ ਗੁਰਬਤ ਨਹੀਂ ਦੇਦੇ ਜਾਇਦਾਦ ਨਹੀਂ ਦੇਦੇ ਬਸ ਨੀਅਤ ਪਸੰਦ ਆ ਵਨੇ ਕਹਿਣ ਨੂੰ ਮਾਂ ਚ ਸੜਿੰਦੇ ਬਿਸਮਿਲਾ ਸਲਾਮਤ ਰਹੋ ਭਾਈ ਸਲਾਮਤ ਰਹੋ ਨੀਅਤ ਪਸੰਦ ਆਵੇ ਕਹਿਣ ਨਾਨਾ ਚ ਸੜਿੰਦੇ ਇਨ੍ਹਾਂ ਦੇ ਦਰਵਾਜ਼ੇ 'ਤੇ ਤੂੰ ਅਸਾਂ ਨਹੀਂ ਪਿੰਦੇ ਇਨ੍ਹਾਂ ਦੇ ਦਰਵਾਜ਼ੇ ਦੇ ਮਲਾਇਕ ਸਵਾਲ ਲਈਏ ਇਨ੍ਹਾਂ ਦੇ ਦਰਵਾਜ਼ੇ ਦੇ ਨਬੀ ਸਵਾਲ ਲਈਏ ਜਨਾਬ ਜਿਬਰੀਲ ਬਾਰਗਾਹ ਖਾਲਕ 'ਚ ਹਾਜ਼ਰ ਹੋਇਆ ਤਵੱਜੋ ਹੋਏ ਆਖਣ ਲੱਗਾ ਮੇਰਾ ਅੱਲਾ ਜਿਹੜੀ ਕਾਇਨਾਤ ਬਣਾਈ ਹੈ
ਕਾਇਨਾਤ ਤਖਲੀਕ ਕੀਤੀ ਹੈ ਮੇਰੇ ਅੱਲਾ ਮੈਨੂੰ ਹਰ ਸ਼ਾਇਦ ਹੀ ਸਮਝ ਆਈ ਹੈ ਲੇਕਿਨ ਅੱਜ ਤਾਈਂ ਪਤਾ ਹੀ ਨਹੀਂ ਚੱਲਿਆ ਪਾਣੀ ਦੀ ਇਬਤਦਾ ਕਿੱਥੋਂ ਪਈ ਆਉਂਦੀ ਹੈ ਕਾਇਨਾਤ ਦੇ ਖਾਲਿਕ ਫਰਮਾਇਆ ਜਿਬਰੀਲ ਮੇਰੇ ਕੋਲ ਨਾ ਪੁੱਛੀ ਆ ਗੱਲ ਆਪਣੇ ਉਸਤਾਦ ਅਲੀ ਤੂੰ ਬਾਜ ਪੁੱਛੋ ਬਾਬਾ ਜੀ ਦਰਵਾਜ਼ਾ ਬਤੂਲ 'ਤੇ ਆ ਕੇ ਜਨਾਬ ਜਿਬਰੀਲ ਨੇ ਦਸਤਕ ਦਿੱਤੀ ਮੇਰੇ ਮੌਲਾ ਅਮੀਰ ਕਾਇਨਾਤ ਦਾ ਕਦਮ ਬਾਹਰ ਆਇਆ ਅੱਜ ਜਿਬਰੀਲ ਪੁੱਛਿਆ ਹੀ ਨਾ ਆਈ ਤੇ ਮੌਲਾ ਮੁਸਕਰਾ ਕੇ ਫਰਮਾਇਆ ਅੱਜ ਵੱਤ ਪਾਣੀ ਦੀ ਇਬਤਦਾ ਵਾ ਪੁੱਛਦਾ ਹੈ ਸ਼ਾਬਾਸ਼ ਭਾਈ ਸ਼ਾਬਾਸ਼ ਸਲਾਮਤ ਰਹੋ ਭਾਈ ਸਲਾਮਤ ਰਹੋ ਹੈਦਰੀ ਹੱਥ ਬਨ ਕੇ ਆਦੇ ਮੌਲਾ ਪੁੱਛਣ ਤੋਂ ਇਹ ਗੱਲ ਆਇਆ ਮੇਰੇ ਮੌਲਾ ਫਰਮਾਇਆ ਦੱਸ ਤੇਰੀ ਰਫਤਾਰ ਕਿਤਨੀ ਆਖਣ ਲੱਗਾ ਉਸਤਾਦ ਜੀ ਰਫਤਾਰ ਤਾਂ ਮੇਰੀ ਇਤਨੀ ਹੈ ਔਰ ਜਿਹੜਾ ਯੂਸਫ ਮੈਂ ਭੇਰਾਵਾਂ ਖੂਹ ਸਟੇ ਆਈ ਕਾਇਨਾਤ ਦੇ ਖਾਲਿਕ ਮੈਨੂੰ ਹੁਕਮ ਦਿੱਤਾ ਆਈ ਸੱਤਵੀਂ ਏੜ ਤੋਂ ਤੱਲੇ ਯੂਸਫ ਚੱਲਾ ਗਿਆ ਸਫੇ ਮਲਾਇਕਾ ਚੋਂ ਕੱਢਦੇ ਸਾਂ ਮੈਨੂੰ ਜਗ੍ਹਾ ਦਾ ਨਾਮ ਨਾ ਦੱਸਿਆ ਮੈਂ ਪੂਰੀ ਕਾਇਨਾਤ 'ਚ ਫਿਰਦਾ ਫਿਰਦਾ ਚਾਹ ਕਿਨਾਉਣ 'ਤੇ ਪਹੁੰਚੋ ਅੱਜ ਯੂਸਫ ਸੱਤਵੀਂ ਏੜ ਤੋਂ ਤੱਲੇ ਗਈ ਨਾ ਉਸਤਾਦ ਜੀ ਮੈਂ ਆਪਣੇ ਪਰਵਾਹੀ ਦਿੱਤੇ ਹਨ ਮੇਰੇ ਮੌਲਾ ਮੀਰ ਕਾਇਨਾਤ ਫਰਮਾਇਆ ਜਿਬਰੀਲ ਵਾ ਤੇਰਾ ਤਾਂ ਤਵੀਲ ਸਫ਼ਰ ਹੈ ਉਹ ਸਾਜੀ ਕਰਨਾ ਕਿਵੇਂ ਮੇਰੇ ਮੌਲਾ ਫਰਮਾਇਆ ਸ਼ਮਾਲ ਦੇ ਪਾਸੇ ਸਫ਼ਰ ਕਰਨਾ ਹੈ ਕਾਇਨਾਤ ਦੇ ਕਿਨਾਰੇ ਤਾਂ ਇੱਕ ਜੰਗਲ ਹੈ ਇੱਕ ਹੋਰ ਗੱਲ ਮੈਂ ਤੁਹਾਡੇ ਜ਼ਿਹਨ ਨਸ਼ੀਨ ਕੀਤੀ ਵੰਨਾ ਜਿਹੜਾ ਪਾਣੀ ਹੈ ਉਹ ਸ਼ਮਾਲ ਵਾਲੇ ਪਾਸੇ ਆਉਂਦਾ ਹੈ ਦੂਈ ਕਹੇ ਸੀਮਤ ਤੋਂ ਕਦੀ ਨਹੀਂ ਆਇਆ ਹਰ ਬੰਦੇ ਨੂੰ ਪਤਾ ਹੈ ਜੰਗਲ ਦੇ ਕਿਨਾਰੇ ਤਾਂ ਇੱਕ ਤਾਜ ਮਹੱਲ ਹੈ ਜਦੋਂ ਉਸ ਤਾਜ ਮਹਿਲ ਦੇ ਦਰਵਾਜ਼ੇ 'ਤੇ ਵੈਸੇ ਉਹਨੂੰ ਤਾਲਾ ਲੱਗੇ ਹੋਏ ਸੀ ਮੇਰਾ ਸਲਾਮ 'ਚ ਦੇਵੇਂ ਖੁੱਲ ਪਏ ਸੀ ਅੰਦਰ ਦਾਖਲ ਹੋ ਵੰਨੇ ਤੈਨੂੰ ਪਾਣੀ ਦੀ ਇਬਤਦਾ ਦਾ ਪਤਾ ਚੱਲ ਪਏ ਸੀ ਜਨਾਬ ਜਿਬਰੀਲ ਨੇ ਬਾਬਾ ਜੀ ਸਫ਼ਰ ਕਰਨਾ ਸ਼ੁਰੂ ਕੀਤਾ ਕਾਇਨਾਤ ਕਰਾਸ ਕਰਕੇ ਜੰਗਲ ਅਬੁਰ ਕਰਕੇ ਤਾਜ ਮਹਿਲ ਦੇ ਦਰਵਾਜ਼ੇ 'ਤੇ ਗਿਆ ਮੌਲਾ ਦਾ ਸਲਾਮ ਦਿੱਤਾ ਤਾਲਾ ਖੁੱਲ ਗਿਆ ਬਾਬਾ ਜੀ ਅੰਦਰ ਦਾਖਲ ਹੋਇਆ ਵੇਖੇ ਤੇ ਇੱਕ ਖੂਬਸੂਰਤ ਕਮਰੇ ਉਸ ਕਮਰੇ 'ਚ ਇੱਕ ਯਾਕੂਤੀ ਤਖਤ ਹੈ ਉਸ ਤਖਤ ਦੇ ਉੱਤੇ ਇੱਕ ਬੁਰਕੇ ਪਾਉਂ ਨੌਜਵਾਨ ਬੈਠਾ ਹੈ ਸੱਜਾ ਹੱਥ ਵਧਾਈ ਬੈਠਾ ਹੈ ਪੰਜ ਅੰਗਲਾਂ 'ਚੋਂ ਪੰਜ ਨਹਿਰਾਂ ਜਾ ਰਹੀ ਹੈ ਆਪਣੇ ਆਪ ਨੂੰ ਅਦਾ ਇਹਨੂੰ ਬੁਲਾਈ ਤੇ ਮੈਂ ਤਾਂ ਨਾਰਾਜ਼ ਨਾ ਪਵੇ ਦੋ ਕਦਮ ਹਟਿਆ ਬਾਬਾ ਜੀ ਵੱਧ ਹੱਟ ਆਇਆ ਆਪਣੇ ਆਪ ਨੂੰ ਅਦਾ ਬੁਲੈਂਦਾ ਜ਼ਰੂਰ ਹਾਂ ਮੈਂ ਕੋਈ ਆਮ ਹਾਂ ਮੇਰਾ ਉਸਤਾਦ ਹੀ ਤਾਂ ਅਲੀ ਹੈ ਕੋਲ ਆਏ ਦੇਖਿਆ ਦਾ ਉਹ ਬੁਰਕੇ ਪਾਉਣ ਨੌਜਵਾਨ ਨਾਰਾਜ਼ ਨਾ ਹੋਵੇ ਮੂੰਹ ਤੂੰ ਨਕਾਬ ਹਟਾ ਮੈਂ ਜਨਾਬ ਦੀ ਜ਼ਿਆਰਤ ਕਰੇ ਤਾਂ ਜਵਾਨੀ ਨਸੀਬ ਹੋਵੀ ਉਹ ਬੁਰਕੇ ਪੋਸ਼ ਨੌਜਵਾਨ ਮੂੰਹ ਤੂੰ ਨਕਾਬ ਹਟਾਏ ਤਾਂ ਖੁਦ ਮੌਲਾ ਅਲੀ ਬੈਠੇ ਆ ਸਲਾਮਤ ਰਹੋ ਬਈ ਜ਼ਿੰਦਗੀ ਦਰਾਜ਼ ਹੋਵੇ ਤੁਹਾਡੀ ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ ਸਖੀ ਬਾਦਸ਼ਾਹ ਤੋਂ ਲੰਘ ਲਵੇ ਕਸੀਦਾ ਮੈਂ ਜਨਾਬ ਨੂੰ ਸੁਣਾਉਣ ਲੱਗਾ ਹਬਸ਼ ਦੀ ਮਲਕ ਦੀ ਅਜ਼ਮਤ ਦਾ ਜਨਾਬ ਸਲਮਾਨ ਦਰਵਾਜ਼ਾ ਬਤੂਲ 'ਤੇ ਦਸਤਕ ਦਿੱਤੀ ਅੰਦਰੋਂ ਸੱਚਿਆਂ ਦੀ ਸਦੀਕਾ ਦਾ ਜਾਣ ਖੜੀ ਬੀਬੀ ਫਰਮਾਇਆ ਕੌਣ ਸਲਮਾਨ ਅਦਾ ਮੈਂ ਉਹ ਤਾਂ ਹਾਂ ਜਿਹਨੂੰ ਰਸੂਲ ਆਖਿਆ ਤੂੰ ਸਾਡੀ ਆਲ ਦੇ ਵਿੱਚੋਂ ਹੈ ਸਲਮਾਨ ਫਰਮਾਇਆ ਤੂੰ ਕੌਣ ਹੈ ਬੀਬੀ ਆਦੀ ਮੈਂ ਵਸਦੀ ਤਾਂ ਹਬਸ਼ ਨਹੀਂ ਹਾਂ ਨਾ ਮੇਰੇ ਮਹਿਮੂਨਾ ਹੈ ਏਡੀ ਵੱਡੀ ਸ਼ਾਹੀ ਛੋੜੀ ਮੂੰ ਜਿਸ ਦਿਨ ਦੀ ਇਸ ਵਿਹੜੇ 'ਚ ਆਈਆਂ ਵਾ ਤੋਂ ਮਹਿਮੂਨਾ ਨਹੀਂ ਰਹੀ ਹੁਣ ਤਾਂ ਮੈਂ ਫਿਜ਼ਾ ਬਣ ਗਈਆਂ ਸਲਮਾਨ ਅਦੈ ਏਡੀ ਵੱਡੀ ਸ਼ਾਹੀ ਛੋੜੀ ਆਈ ਤੇਰੀ ਨਲੈਨ ਸ਼ਾਹੀ ਪਈ ਕਰਿੰਦੀ ਏ ਇੱਥੇ ਬਤੂਲ ਦੇ ਵਿਹੜੇ 'ਚ ਬੁਹਾਰੀ ਦੇਨੀ ਤੈਨੂੰ ਫਰਕ ਨਜ਼ਰ ਨਹੀਂ ਆਇਆ ਸਲਮਾਨ ਮੇਰੀ ਸੈਣਾ ਦੀ ਸਲਮਾਨ ਤੈਨੂੰ ਪਤਾ ਹੀ ਕੋਈ ਨਹੀਂ ਉੱਥੇ ਸ਼ਹਜ਼ਾਦੀ ਆਮ ਤਾਂ ਸਿਰਫ ਸ਼ਾਹੀ ਕਰਨ ਦੀਆਂ ਬੰਦਿਆਂ 'ਤੇ ਜਿਸ ਦਿਨ ਦੀ ਬਤੂਲ ਦੇ ਵਿਹੜੇ 'ਚ ਆਈਆਂ ਮਲਾਇਕਾ ਤੇ ਸ਼ਾਹੀ ਏ ਸਲਮਾਨ ਅਦਾ ਅੱਛਾ ਇਹ ਦੱਸ ਏਡੀ ਵੱਡੀ ਸ਼ਾਹੀ ਛੋੜ ਕੇ ਬਤੂਲ ਦੇ ਬਰਤਨ 'ਚ ਸਾਫ਼ ਕਰੇ ਨਹੀਂ ਇਹ ਦੱਸ ਪੰਜਾਂ ਦੇ ਵਿਹੜੇ ਤੇਰਾ ਮਕਾਮ ਕਿਤਨਾ ਹੈ ਮੇਰੀ ਸੈਣ ਹਬਸ਼ ਦੀ ਮਲਕਾ ਨੇ ਜਨਾਬ ਫਿਜ਼ਾ ਨੇ ਜਿਹੜਾ ਜਵਾਬ ਦਿੱਤਾ ਸਲਮਾਨ ਨੂੰ ਆਖੋ ਤਾਂ ਕਸੀਦਾ ਸੁਣਾਵਾਂ ਓ ਕਨੀਜ਼ੀ ਵਿੱਚ ਬੜਾ ਰੁਤਬਾ ਮੈਂ ਪਾਇਆ ਵਿੱਚ ਬੜਾ ਰੁਤਬਾ ਮੈਂ ਪਾਇਆ ਕਨੀਜ਼ੀ ਸ਼ਾਬਾਸ਼ ਵਿੱਚ ਬੜਾ ਰੁਤਬਾ ਮੈਂ ਪਾਇਆ ਕਨੀਜ਼ੀ ਵਿੱਚ ਬੜਾ ਰੁਤਬਾ ਮੈਂ ਪਾਇਆ ਔਰ
اولاد فاطمہ میں کما بنایا ہے. سلامت رہو بھائی, سلامت رہو, زندگی دراز ہوئے. مولا حسین تو سلامت رکھے. سخی بادشاہ تو رنگ لائے میں کنیزی بچ بڑا رتبہ میں پایا بنایا اولاد دادا بھائی گما بنایا جڑے خود دین کو ٹرنا سکھا دے سردار کو ٹرنا میں سکھایا ہے. سلامت رہو. بسم اللہ, بسم اللہ کرو. زندگی دراز ہوئے. حیدری سلامت رہو, سلامت رہو بھائی. زندگی دراز ہوئے. سلمان دائے اے تیرا مقام ہے تو میں سیداں دا پرانا نوکر میرا یہ ایڈا وڈا مقام ہے مینوں رسول بھراس رہندن بطول چاچا سدیندی ہے حسنین مینوں نانا سدیندن میری سائن نے کیا دیے اے تیرا مقام ہے تو آ میں تینوں اپنی عظمت دساواں قلم تے لوہ جنا سلامت رہو بھائی. بسم اللہ کراں. زندگی دراز ہوئے. میری سین حسنین دی اماں دا ایک لقب حجاب اللہ, اللہ دا پردہ حجاب اللہ, اللہ دا پردہ. میری سین دے کیا دیے سلمان جس دے دی بطول دے ویڑے چائیں حسین دی ماں نے کرم نوازی اتنی کیتی ہے لجپالی اتنی کیتی ہے جو میں فضا اپنے فضائل آپ ہی نہیں سوچ سکتی. سلمان دے دساں تے صحیح بی بی گل کیڑی کیتی ہے میں کو تھک گئے مان تھی تھک گئے. مولا حسین تو سلامت حسین راضی ہوئے حسین دی ماں راضی ہوئی چونکہ بھائی دا حکم ہے سانوں شہزادے میر قاسم دی شہادت سناونی دل ہوے تو چار بہن سنا جی ایک ہور قصیدہ پڑھو. اچھا شروع کر بھائی. کربلا کربلا وسد پہ دو بھرا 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 کربلا خدا ایک وفا دا خدا ایک حیا دا خدا ایک وفا دا خدا ایک حیا دا خدا
یاد خدا ایک وفا دا خدا سلامت رہو زندگی دراز ہوئے تھوڑی مولا حسین بسم اللہ جی بسم اللہ جی او کربلا کربلا بس دپید بیرا کربلا کربلا بس دپید بیرا کربلا کربلا بس دپید بیرا ایک حیا دا خدا ایک وفا دا خدا ایک حیا دا خدا ایک وفا دا خدا سلامت رہو جی زندگی دراز ہوئے یا علی یا علی یا علی یا علی زندگی دراز ہوئے میں مسکین دی دعا ہے جڑا زیارت گئے مولا انہاں نوں زیارت نصیب کرے مولا انہاں نوں ہور توفیقات وچ اضافہ فرما جڑے نہیں گئے مولا انہوں نے اتنا وسیع رزق دے وے وہ 14 دے زوار بنے بابا جی سائیاں دا فرمان ہے سائیاں دا فرمان ہے تینوں روٹی نمک نال کھانی پوے او کھا لویں حسین دی زیارت ضرور کرے اے ایک بندہ مومن آزادار میرے 6ویں آقا دے کول آئے نا قدموں تے ہتھ لا کے تے مولا میں 29 حج پڑھ چکا تے مولا ہن دعا کرے میں 30ویں حج تے ویندا پیاں اللہ جان دے میرے مولا فرمایا حج تے 30ویں کریں دا پے کداں کربلا میرے دادے حسین دی مزار تے گئے آ تے مولا اوتھے تے نہیں گیا اللہ جان دا 6ویں دے چہرے تے جلال آیا تے میرے مولا فرمایا اوتھے کدائی نہیں گیا جتھے کائنات دا خالق روز زیارت واسطے آندا ہے سلامت رہو زندگی دراز ہوئے سخی بادشاہ تو ننگ لاوے اس پاسے میرے مولا حسین بادشاہ دا روزہ اس پاسے غازی شہنشاہ دا روزہ ہے او علی دا پوتر ہے اے علی دا پوتر لیکن فرق بڑا ہے ادلا سردار سڑوائیں دا ادلا نوکر سڑوائیں دا زندگی دراز ہوئے سار چاہ مائلی دے پتران دا تعارف کراما سلامت رہو بھائی سلامت رہو سلامت رہو یا علی یا علی بسم اللہ کر میں بسم اللہ یا علی یا علی زندگی ہوئے سلامت رہو بھائی سلامت رہو بھائی زندگی دراز ہوئے سخی بات شاعت ورنگ لاوے زندگی دراز بسم اللہ کرا میں بسم اللہ کراں سار چاہ میں دساونا چاہتا ہوں حسین بادشاہ کتنی عظمت دا مالک وفا دا خالق کتنے مقام دا مالک سار چاہے تے میرے پاس سے وکائیں ایک بھیڑا سلامت رہو بھائی سلامت رہو سلامت رہو کہ میں بھائی ایک بھیڑا دین کا لکھ دیتا کہہ رہے ایک بھیڑا پور ہے درد دیتا سامے رہے ایک دا پاک علم بڑیا ہے ایک دا ذل جنا کربلا کربلا
سلامت رہے مولا حسین تو سلامت رکھے ہوں راضی ہے بھائی پاک امام حسین بادشاہ تو لگ تو بہو بھائی بھائی حکم کیتا ہے بھائی اس شہزادے دی سانو شہادت سنا میدان کربلا چ جتنے جوان ٹرے نا وید شہزادہ امیر قاسم ہے جن جیندے کفن پائے میرے دل ہے میں پتہ نہیں شاید تو سنے ہو سی کہ ذاکر کو لیا نہیں میرے دل ہے میں ابتدا تو تعارف کراواں شہزادے قاسم دا اجازت ہے نا دو جوان دو معصوم ہاشمی چوں آل محمد دے گھرانے چوں ایسے دنیا تے آئیں جنہاں دا ظہور دسیندا ہے انہاں دا بشریت نال تعلق ہی کوئی نہیں ایک جناب حنفیہ ایک جناب قاسم آذر بھائی جان دا ایک بادشاہ ہے اس دا نام ہے فاضل بن عمر کے نام ہے فاضل بن عمر بہت ہی طاقتور بابا جی بہت بڑا دولت مند ہونی آذر بھائی ایک سٹیٹ ہے ایک وکری حکومت ہے اس دا بادشاہ ہی جن دیاں سات بیٹیاں پتر کوئی نہ روز دعائیں مناجات مراداں منتاں بڑی مدت تو بعد کائنات دے خالق نے ایک بیٹا عطا کیتا وت پوری سلطنت بڑیاں خوشیاں منائیاں گئیاں بڑے جشن منائے گئے جداں اس فاضل بن عمر دا بیٹا جوان ہویا تے ود بادشاہ دے شوق وڈے تو وڈا جڑا شوق ہوندا او شکار دا ہوندا بادشاہ دے بیٹے یا بادشاہ آپ شکار کر دین ایک دن اپنے وزیر مشیراں نوں نال لا کے ریایاں نوں نال لا کے اس فاضل بن عمر دا بیٹا جنگل شکار کرن گیا گھوڑا جنگل اچ داخل کیتا تے ایک ہرن اٹھیا اس شہزادے نے اس ہرن دے مگر گھوڑا لایا گھوڑے دا پیر جو پھسلیا نا او شہزادہ گھوڑے تو ڈٹھا تے مر گیا او وزیر مشیر ریایا بڑے افسوس بڑے حال دعائیں میت چاہ کے محل لایا ہے بادشاہ بڑا رونا وزیراں مشیراں کیا اے کو اللہ دا امتحان ہے موت اور زندگی اللہ دے واسطے چے بادشاہ سلامت تساں صبر کرو ہو سکدا اے سچی کوئی اللہ دا راز ہوئے بے مدت تو بعد اللہ تینوں بیٹا دتا تے وہ تو چلا گیا اللہ جاندا ہے فاضل بن عمر بڑا پریشان ہویا آخن لگا خبردار غسل دے کے رکھ چھوڑو کوئی طبیب منگاؤ کوئی ڈاکٹر منگاؤ کوئی حکیم منگاؤ کوئی زمانے دا ایسے جالی نوس منگاؤ میرا بیٹا زندہ ہو جاوے اللہ جاندا ہے وزیر آخیا بادشاہ موت دے کداں علاج ہوئے تو بادشاہ دے موت دے علاج تو کوئی نہیں او جناب عیسیٰ تو مردہ زندہ کر لیندا ہے علاج تو نہیں وہ جڑا نبی آئی حضرت عیسیٰ وہ تو مردے زندہ کریندا ہی کیا وہ تو نائب کوئی نہیں یہ دیکھ وزیر آئی بہت بڑا سیاح آئی بہت اچھا وہ نا ہی فقید بن سلام وہ دے مولا بادشاہ اس دا نائب تسائے ہیں لیکن اس دا آخری نبی انہوں دا ایک سردار آئی نا اس دا محمد آئی اس وقت ہون اس وقت وہ دنیا تو ٹر گئے اس وقت وت یہ مطلب ہے نبوت دے سلسلہ موقع امامت دا تو شروع ہے فقیدہ دے مولا بادشاہ بھائی وہ نبی بھی ٹر گیا وہ دا وسیع بھی جن کا نام علی آئی
ਉਹ ਵੀ 40 ਹਿਜਰੇ ਟੁਰ ਗਿਆ ਅਤੇ ਬਾਦਸ਼ਾਹ ਦਾ ਤੁਸੀਂ ਆਪ ਤਾਂ ਦਿਓ ਮਾਸੂਮ ਤੋਂ ਮਸਰੰਦ ਖਾਲੀ ਨਹੀਂ ਆਉਂਦੀ ਅਲੀ ਦਾ ਨਾਇਬ ਕੋਈ ਨਹੀਂ ਆਖਣ ਲੱਗੇ ਬਾਦਸ਼ਾਹ ਸਲਾਮਤ ਇੱਕ ਨਾਇਬ ਹੈ ਜਿਹਦਾ ਨਾਂ ਹਸਨ ਇਬਨ ਅਲੀ ਹੈ ਅੱਲਾ ਜਾਣ ਦੇ ਬਾਦਸ਼ਾਹ ਫਕੀਰ ਨੂੰ ਆਖੇ ਤੂੰ ਸਿਆਣਾ ਅਤੇ ਇਹ ਮੇਰੇ ਅਸਤਬਲ 'ਚ ਲਗਵਨ ਉੱਥੇ ਤੇਜ਼ ਰਫਤਾਰ ਮੇਰੇ ਘੋੜੇ ਖੜੇ ਨੇ ਇਤਨੇ ਤੇਜ਼ ਦਿਨ 'ਚ ਬਿਜਲੀ ਤੋਂ ਜ਼ਿਆਦਾ ਮੇਰੇ ਘੋੜੇ 'ਤੇ ਸਵਾਰ ਹੋਵਨ ਅਤੇ ਹਸਨ ਬਾਦਸ਼ਾਹ ਨੇ ਮੈਨੂੰ ਇੱਥੇ ਲਾਇਆ ਮੈਨੂੰ ਕੱਲ੍ਹ ਕੱਲ੍ਹ ਇੱਥੇ ਹਸਨ ਚਾਹੀਦਾ ਹੈ ਅਗਰ ਤੂੰ ਨਾ ਲੈ ਕੇ ਆਇਆ ਮੈਂ ਕਤਲ ਕਰਾ ਦਿਸ ਉਹ ਬੜਾ ਡਰਿਆ ਬਾਦਸ਼ਾਹ ਦੇ ਹੁਕਮ ਮੁਤਾਬਿਕ ਘੋੜੇ 'ਤੇ ਸਵਾਰ ਹੋਇਆ ਆਪਣੀ ਸਲਤਨਤ 'ਤੇ ਬਹਿਰ ਇੱਕ ਬਾਗ ਆਈ ਉਸ ਬਾਗ 'ਚ ਜਿੱਦਾਂ ਕੀ ਹੈ ਨਾ ਅਤੇ ਆਪਣੇ ਆਪ ਨੂੰ ਆਦਾ ਮਦੀਨਾ ਬੜਾ ਦੂਰ ਹੈ ਅਤੇ ਉਹ ਆਪ ਹੀ ਤਾਂ ਦਿਨ ਜਿਹੜਾ ਸਾਡਾ ਆਜ਼ਾਦਾਰ ਸਾਡਾ ਮੰਨਣ ਵਾਲਾ ਦਿਲ ਨਾਲ ਜਿੱਥੇ ਤਾਂ ਸਾਡੇ ਅਸਾਂ ਆ ਵੇ ਹਾਂ ਅੱਲਾ ਜਾਣਦਾ ਘੋੜੇ ਨੂੰ ਦਰਖਤ ਨਾਲ ਬੱਧਾ ਮੁਸੱਲਾ ਵੀ ਛਾਇਆ ਵਜ਼ੂ ਕਰਕੇ ਨਮਾਜ਼ ਪੜ੍ਹੀ ਪਿਸ਼ਾਨੀ ਜ਼ਮੀਨ 'ਤੇ ਰੱਖੀ ਰੋਂਦਾ ਹੀ ਪਿਆ ਆਦਾ ਯਾ ਹਸਨ ਇਬਨ ਅਲੀ ਵਕਤ ਦੇ ਤੁਸਾਂ ਪਾਬੰਦ ਹੋ ਅਸਾਂ ਪਾਬੰਦ ਹਾਂ ਤੁਸਾਂ ਤਾਂ ਪਾਬੰਦ ਕਈ ਨਹੀਂ ਫਾਸਲਿਆਂ ਦੇ ਅਸਾਂ ਪਾਬੰਦ ਹੈ ਤੁਸਾਂ ਤਾਂ ਕੋਈ ਨਹੀਂ ਮੈਂ ਮਸਕੀਨ 'ਤੇ ਕਰਮ ਕਰੋ ਮੇਰੀ ਜਾਨ ਬਚਾਇਓ ਅੱਜਾਂ ਫਕੀਰ ਬਿਨ ਸਲਾਮ ਅਤੇ ਮੈਂ ਅੱਜਾਂ ਗੱਲ ਕਰਿੰਦਾ ਪਿਆ ਹਾਂ ਜਾਂ ਪੂਰੇ ਇਲਾਕੇ ਦੀ ਫਜ਼ਾ ਖੁਸ਼ਬੂ ਇਮਾਮਤ ਨਾਲ ਮੁਅੱਤਰ ਹੋਈ ਬਿਸਮਿਲ੍ਲਾ ਸਲਾਮਤ ਰਹੋ ਭਾਈ ਜ਼ਿੰਦਗੀ 'ਤੇ ਰਾਜ਼ ਹੋਵੇ ਤੁਹਾਡੇ ਅੱਲਾ ਜਾਣਦਾ ਅੱਜਾਂ ਮੇਰਾ ਸਰ ਮੇਰੀ ਪਰੇਸ਼ਾਨੀ ਜ਼ਮੀਨ 'ਤੇ ਆਈ ਜਾਂ ਪਾਸੇ ਨਾਲ ਆਵਾਜ਼ ਆਈ ਹੈ ਫਕੀਰ ਬਿਨ ਸਲਾਮ ਰੋ ਨਹੀਂ ਪਰੇਸ਼ਾਨ ਨਾ ਉੱਠੀ ਡੇਖ ਮੈਂ ਹਸਨ ਬਿਨ ਅਲੀ ਆ ਗਈਆਂ ਮੁਸੱਲਾ ਛੋੜਿਆ ਕਦਮਾਂ 'ਤੇ ਡੱਠਾ ਬੜਾ ਖੁਸ਼ ਹੋਇਆ ਅਤੇ ਬੜੀਆਂ ਹੱਥ ਬੰਨ ਕੇ ਆਖਿਆ ਮੌਲਾ ਮੈਂ ਤੁਹਾਡਾ ਸ਼ੁਕਰ ਗੁਜ਼ਾਰ ਹਾਂ ਤੁਸਾਂ ਮੇਰੀ ਜਾਨ ਬਚਾਈਏ ਤੇਰੇ ਬਗੈਰ ਸਾਡਾ ਕੌਣ ਸਹਾਰਾ ਹੈ ਸਲਾਮਤ ਰਹੋ ਬਾਈ ਜ਼ਿੰਦਗੀ 'ਤੇ ਰਾਜ਼ ਹੋਵੇ ਮੇਰੇ ਮੌਲਾ ਫਰਮਾਇਆ ਹੁਣ ਜਲਦੀ ਕਰ ਬੰਨ ਆਪਣੇ ਬਾਦਸ਼ਾਹ ਨੂੰ ਆਖ ਆਪਣੀ ਰਈਅਤ ਨੂੰ ਨਾਲ ਲਾ ਕੇ ਅਤੇ ਪੋਤਰ ਦਾ ਮਈਆ ਚਾਹ ਕੇ ਇੱਥੇ ਬਾਗ ਵਿੱਚ ਗਿਰਨਾ ਮੈਂ ਸਾਰੀ ਰਈਅਤ ਨਾਲ ਬਾਦਸ਼ਾਹ ਦੇ ਪੋਤਰ ਦਾ ਤਾਬੂਤ ਚਾਹ ਕੇ ਬਾਗ 'ਚ ਗਿਰਨਾ ਹੈ ਅੱਲਾ ਜਾਣਦਾ ਬਾਦਸ਼ਾਹ ਨੇ ਪਹਿਲੇ ਤਾਂ ਮੌਲਾ ਦੇ ਕਦਮਾਂ ਦਾ ਬੋਸਾ ਲਿਆ ਹੱਥ ਬੰਨ ਕੇ ਅਰਜ਼ ਕੀਤੀ ਮੇਰੇ ਵਿੱਚ ਇਹਸਾਨ ਕੀਤਾ ਨੇ ਇਸ ਦਾ ਇਹਸਾਨ ਦਾ ਬਦਲਾ ਤਾਂ ਮੈਂ ਦੇ ਨਹੀਂ ਸਕਦਾ ਮੈਂ ਤੁਹਾਡਾ ਮਸ਼ਕੂਰ ਹਾਂ ਅੱਲਾ ਜਾਣਦਾ ਹਸਨ ਬਾਦਸ਼ਾਹ ਨੇ 2 ਰਕਾਤ ਨਮਾਜ਼ ਪੜ੍ਹੀ ਨਮਾਜ਼ ਪੜ੍ਹਨ ਦੇ ਬਾਅਦ ਮੇਰੇ ਮੌਲਾ ਹਸਨ ਬਾਦਸ਼ਾਹ ਨੇ ਸੱਜਾ ਕਦਮ ਚਾਇਆ ਸੱਜਾ ਪਾਉਂ ਚਾਇਆ ਤਾਬੂਤ 'ਤੇ ਰੱਖਿਆ ਅਤੇ ਮੇਰੇ ਮੌਲਾ ਫਰਮਾਇਆ ਉੱਠੀ ਅੱਲਾ ਦੇ ਹੁਕਮ ਨਾਲ ਔਰ ਹਸਨ ਇਬਨ ਅਲੀ ਦੇ ਹੁਕਮ ਨਾਲ ਸਲਾਮਤ ਰਹੋ ਬਾਈ ਸਲਾਮਤ ਰਹੋ ਬਾਈ ਜ਼ਿੰਦਗੀ 'ਤੇ ਰਾਜ਼ ਹੋਵੇ ਤੁਹਾਡੀ ਰਾਜ਼ੀ ਤਾਂ ਬੈਠੇ ਸੁਣਦੇ ਬੈਠੇ ਮੈਂ ਥੋੜ੍ਹਾ ਛਾਟ ਹੀ ਪੜ੍ਹ ਸਕਦਾ ਜ਼ਿਆਦਾ ਹੀ ਪੜ੍ਹ ਸਕਦਾ ਮੌਲਾ ਤੁਹਾਡੀ ਜ਼ਿੰਦਗੀ ਦੇ ਰਾਜ਼ ਫਰਮਾਵੇ ਮੈਂ ਕੋਸ਼ਿਸ਼ ਕਰਦਾ ਕਲਾਂ ਵੀ ਪੂਰੇ ਮਜ਼ਮੂਨ ਦੀ ਸਮਝ ਆ ਜਾਵੇ ਅੱਲਾ ਜਾਣਦਾ ਹੈ ਮੇਰੇ ਮੌਲਾ ਦੇ ਲਫ਼ਜ਼ ਆਖਣੇ ਹਨ ਯਾ ਤਾਬੂਤ 'ਚ ਨੌਜਵਾਨ ਉੱਠਿਆ ਕਦਮਾਂ 'ਤੇ ਹੱਥ ਲਾ ਕੇ ਕਹਿਦਾ ਮੇਰਾ ਸਲਾਮ ਹੋਵੇ ਯਾ ਹੁਜਤੁੱਲਾ ਮੇਰਾ ਸਲਾਮ ਹੋਵੇ ਅੱਲਾ ਜਾਣਦਾ ਹੈ ਬਾਦਸ਼ਾਹ ਕਦਮਾਂ 'ਤੇ ਜਣਿਆ ਆਖਣ ਲੱਗਾ ਤੇਰੇ ਇਹਸਾਨ ਜਿਹੜਾ ਕੀਤਾ ਹੀ ਇਹਦਾ ਬਦਲਾ ਤਾਂ ਮੈਂ ਦੇ ਨਹੀਂ ਸਕਦਾ ਭਾਵੇਂ ਮੈਂ ਪੂਰੀ ਸਲਤਨਤ ਹੀ ਦੇਵਾਂ ਤਾਂ ਵੀ ਥੋੜ੍ਹਾ ਹੈ ਨਾਰਾਜ਼ ਨਾ ਹੋ ਤਾਂ ਮੇਰੇ ਮਹਿਲ ਤਾਂ ਇੰਨੇ ਲੱਗਿਆ ਇੱਕ ਵਾਰੀ ਮਹਿਲ ਤਾਂ ਕਦਮ ਰੱਖੋ ਚਾ ਹਸਨ ਬਾਦਸ਼ਾਹ ਨਾਲ ਟੁਰਦੇ ਮਹੱਲੇ 'ਚ ਆਏ ਅੱਲਾ ਜਾਣਦਾ ਹੈ ਮਸਨਦ 'ਤੇ ਮੇਰੇ ਮੌਲਾ ਨੂੰ ਬਹਾਇਆ ਕਦਮਾਂ 'ਤੇ ਹੱਥ ਲਾ ਕੇ ਬਾਦਸ਼ਾਹ ਦਾ ਮੌਲਾ ਮੈਂ ਹੋਰ ਤਾਂ ਕੁਝ ਨਹੀਂ ਦੇ ਸਕਦਾ ਇਹਸਾਨ ਦਾ ਬਦਲਾ ਤਾਂ ਮੈਂ ਅਦਾ ਕਰ ਨਹੀਂ ਸਕਦਾ ਅਗਰ ਨਾਰਾਜ਼ ਨਾ ਹੋ ਤਾਂ ਮੇਰੀਆਂ 7 ਬੇਟੀਆਂ ਇਹਨਾਂ 7 ਬੇਟੀਆਂ 'ਚੋਂ ਮੈਂ 1 ਬੇਟੀ ਜਨਾਬ ਦੀ ਕਨੀਜ਼ੀ ਵਾਸਤੇ ਭੇਜਣਾ ਜਨਾਬ ਦੀ ਜ਼ੌਜੀਅਤ 'ਚ ਦੇਣਾ ਚਾਹੁੰਦਾ ਚਲੋ ਮੇਰੀ 1 ਸ਼ਹਿਜ਼ਾਦੀ ਮੇਰੀ 1 ਬੇਟੀ ਤੁਹਾਡੀ ਸਾਰੀ ਜ਼ਿੰਦਗੀ ਤੁਹਾਡੇ ਵਿਹੜੇ 'ਚ ਝਾੜੂ ਦੇ ਸੀ ਤੁਹਾਡੀ ਖਿਦਮਤ ਕਰੇ ਸੀ ਮੇਰੇ ਮੌਲਾ ਫਰਮਾਇਓ ਦਾ ਨਾਂ ਕਿ ਬਾਦਸ਼ਾਹ ਆਖਣ ਲੱਗਾ ਉਹਦਾ ਨਾਂ ਤਾਂ ਰਮਲਾ ਹੈ ਮੇਰੇ ਮੌਲਾ ਫਰਮਾਇਆ ਰਿਸ਼ਤਾ ਮਨਜ਼ੂਰ ਹੈ ਅੱਲਾ ਜਾਣਦਾ ਹੈ ਮੌਲਾ ਨੇ ਰਮਲਾ ਨਾਲ ਸ਼ਾਦੀ ਕੀਤੀ ਔਰ ਸ਼ਹਿਜ਼ਾਦੀ ਨੂੰ ਨਾਲ ਲਾ ਕੇ ਇਜਾਜ਼ ਇਮਾਮਤ ਨਾਲ ਘਰ ਆਇਆ ਅੱਲਾ ਜਾਣਦਾ ਇਤਨੀ ਹਸੀਨ ਤਰੀਨ ਅਤੇ ਇਤਨੀ ਸ਼ਰਮ ਹਯਾ ਵਾਲੀ ਮੇਰੀ ਸੈਣ
ਆਪਣੇ ਵਾਰਿਸ ਤੋਂ ਬਗੈਰ ਕਹਿੰਦੇ ਮੱਥੇ ਨਾ ਲੱਗਦੇ। ਅੱਲਾ ਜਾਣਦਾ ਸਾਲ ਤੋਂ ਬਾਅਦ ਕਾਇਨਾਤ ਦੇ ਖਾਲਿਕ ਨੇ ਮੇਰੀ ਸੈਣ ਨੂੰ ਇੱਕ ਬੇਟੀ ਅਤਾ ਕੀਤੀ ਜਿਹਦਾ ਨਾਂ ਮੇਰੇ ਹਸਨ ਬਾਦਸ਼ਾਹ ਨੇ ਰਮਲਾ ਰੱਖਿਆ ਫਰਵਾ ਰੱਖਿਆ ਫਰਵਾ ਨਾਂ ਰੱਖਿਆ। ਉਸ ਫਰਵਾ ਦੀ ਵਜ੍ਹਾ ਤੋਂ ਮੇਰੀ ਸੈਣ ਦਾ ਨਾਂ ਮਸ਼ਹੂਰ ਹੋ ਗਿਆ ਉਮੇ ਫਰਵਾ। ਔਰ ਸਾਲ ਦੇ ਐਨ ਤਾਂ ਦੁਨੀਆ ਤੋਂ ਤੁਰ ਗਏ। ਅੱਲਾ ਜਾਣਦਾ ਇਤਨਾ ਪਿਆਰ ਆਈ ਮੇਰੀ ਸੈਣ ਇਸ ਦੇਹ ਨਾਲ ਬਈ ਇੱਕ ਲਾਜ਼ ਹੀ ਨਾ ਇਸ ਦੇ 24 ਘੰਟੇ ਸੀਨੇ ਨਾਲ ਨਾ ਕੇ ਰੱਖਦੇ ਹੈ। ਸਾਲ ਤੋਂ ਬਾਅਦ ਪੈਦਾ ਹੋਈ ਅਤੇ 2 ਸਾਲਾਂ ਬਾਅਦ ਅੱਲਾ ਨੂੰ ਪਿਆਰੀ ਹੋ ਗਈ ਅਤੇ ਇੱਕ ਦਿਨ ਮੇਰੀ ਸੈਣ ਇੰਨੇ ਹੁਜਰੇ 'ਚ ਰੋਂਦੇ ਬੈਠੀਆਂ ਨੇ ਬੇਟੀ ਦੀ ਯਾਦ 'ਚ ਅਤੇ ਮੇਰੇ ਮੌਲਾ ਹਸਨ ਬਾਦਸ਼ਾਹ ਦਾ ਕਦਮ ਆਇਆ ਅਤੇ ਮੇਰੇ ਮੌਲਾ ਫਰਮਾਇਆ ਉਮੇ ਫਰਵਾ ਪਰੇਸ਼ਾਨ ਕਿਉਂ ਹੈ, ਘਬਰਾ ਨਹੀਂ, ਰੋ ਨਹੀਂ, ਬੇਟੀ ਦੀ ਮੋਹ ਜਾਈ ਆਈ। ਹੱਥ ਬੰਨ ਕੇ ਦੀ ਹਾਂ ਮੌਲਾ ਪਿਆਰੀ ਤਾਂ ਬੜੀ ਆਈ। ਮੇਰੇ ਮੌਲਾ ਫਰਮਾਏ ਇਹ ਅੱਲਾ ਦੀ ਮਸ਼ੀਅਤ, ਅੱਲਾ ਦੀ ਮਸ਼ੀਅਤ ਅਸਾਂ ਰਾਦਰ ਕਰ ਨਹੀਂ ਸਕਦੇ ਅਤੇ ਤੂੰ ਪਰੇਸ਼ਾਨ ਨਾ ਹੋ, ਉਸ ਦੇ ਬਦਲੇ ਆਖੇ ਤਾਂ ਮੈਂ ਹਸਨ ਇੱਕ ਬੇਟਾ ਅਤਾ ਕਰਾਂ। ਆਖਣ ਲੱਗੀ ਮੌਲਾ ਕਦਣ? ਮੇਰੇ ਮੌਲਾ ਫਰਮਾਇਆ ਹੁਣੇ। ਗੱਲ ਮੇਰੇ ਤੁਹਾਡੇ ਸਿਰ ਤੋਂ ਉੱਤੋਂ ਟੱਪ ਗਈ ਹੈ। ਆਖਣ ਲੱਗੀ ਮੌਲਾ ਕਦਾਂ ਬੇਟਾ ਤਾਂ ਕਰੇ ਸੋ? ਮੇਰਾ ਮੌਲਾ ਫਰਮਾਇਆ ਹੁਣੇ। ਬਸ ਆਪਣੇ ਆਪ ਨੂੰ ਅਦੀ ਜਿਹੜੇ ਚਸ਼ਮੇ ਜ਼ਦਾਨੀ 'ਚ ਮਦੀਨੇ 'ਚ ਬਣ ਕੇ ਅਜ਼ਰਬਾਈਜਾਨ ਚਸ਼ਮੇ ਜ਼ਦਾਨੇ 'ਚ ਉੱਥੇ ਪਹੁੰਚ ਕੇ ਮੁੱਦਤ ਦੇ ਮੋਹ ਮੇਰੇ ਵੀਰਾਂ ਨੂੰ ਜਵਾ ਸਕਦਾ, ਮੈਨੂੰ ਬੇਟਾ ਨਹੀਂ ਦੇ ਸਕਦਾ। ਅੱਲਾ ਜਾਣਦਾ ਇਮਾਮ ਨੇ ਸੱਜਾ ਇਮਾਮਤ ਵਾਲਾ ਹੱਥ 'ਚ ਆਇਆ ਅਤੇ ਮੇਰੀ ਸੈਣ ਦੀ ਪੇਸ਼ਾਨੀ 'ਚ ਰੱਖਿਆ ਅਤੇ ਵੱਤ ਮੇਰੇ ਮੌਲਾ ਫਰਮਾਇਆ ਝੋਲੀਏ 'ਚ ਵੇਖ। ਬੀਬੀ ਨੇ ਝੋਲੀਏ 'ਚ ਡਿੱਠਾ ਤਾਂ ਕਾਸਮ ਖੇਡਦੇ ਬੈਠੇ ਆ। ਸਲਾਮਤ ਰਹੋ ਬਾਈ, ਜ਼ਿੰਦਗੀ ਦਰਾਜ਼ ਹੋਵੇ ਤੇਰੀ, ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਖੇਡਦੇ ਬੈਠੇ ਹਨ, ਅੱਲਾ ਜਾਂਡੇ ਮੇਰੀ ਸੈਣ ਪੋਤਰ ਨੂੰ ਚਾਇਆ ਚੁੰਮਿਆ, ਬੜੀ ਖੁਸ਼ ਹੋਏ। 3.5 ਸਾਲਾਂ ਦੇ ਬਾਅਦ ਇਹੋ ਕਾਸਮ ਯਤੀਮ ਹੋ ਗਿਆ। ਮੈਂ ਅੱਗੇ ਅਰਜ਼ ਕਰ ਗਿਆ ਮੇਰੀ ਸੈਣ ਏਡੀ ਕੋਈ ਸ਼ਰਮ ਵਾਲੀ ਆਈ, ਏਡੀ ਬਾ ਪਰਦਾ ਹੈ ਬਈ ਜਿਹੜੀ ਪੂਰੀ ਜ਼ਿੰਦਗੀ ਵਿੱਚ ਹੀ ਹੁਸੈਨ ਬਾਦਸ਼ਾਹ ਦੇ ਕੁੱਲ ਵੀ 2-3 ਵਾਰੀ ਗਈ ਹੈ। ਪਹਿਲੀ ਵਾਰੀ ਮੇਰੀ ਸੈਣ ਮੇਰੇ ਮੌਲਾ ਹੁਸੈਨ ਨਾਲ ਉੱਦਾਂ ਬੋਲੀਏ ਜਿੱਦਾਂ 28 ਸਫ਼ਰ ਨੂੰ ਹਸਨ ਬਾਦਸ਼ਾਹ ਦਾ ਜਨਾਜ਼ਾ ਤੀਰ ਅਲੂਦਾ ਵਾਪਸ ਆਇਆ। 3.5 ਸਾਲ ਦੇ ਪੁੱਤਰ ਨੂੰ ਉਂਗਲ ਨਾਲ ਲਾ ਕੇ ਮੌਲਾ ਹੁਸੈਨ ਦੇ ਕੋਲ ਆਏ ਅਤੇ ਰੋ ਕਹਿ ਦੀਏ ਮੌਲਾ ਆਪਣੇ ਨਾਨੇ ਦੀ ਉਮਰ ਤੋਂ ਪੁੱਛੋ ਤਾਂ ਸਹੀ ਮੇਰੇ ਵਾਰਿਸ ਦਾ ਕਿਹੜਾ ਜੁਰਮ ਆਏ। ਬਿਸਮਿਲ੍ਲਾ ਕਰਾਂਗੇ, ਜ਼ਿੰਦਗੀ ਦਰਾਜ਼ ਹੋਵੇ ਤੁਹਾਡੀ। ਮੌਲਾ ਹੁਸੈਨ ਤੁਹਾਨੂੰ ਸਲਾਮਤ ਰੱਖੇ। ਕਲਮਾ ਕੋਈ ਸੇ ਇਸ ਵਾਸਤੇ ਤਾਂ ਨਾਨੇ ਪੜਿਆ ਜੇ ਮੋਇਆਂ ਦੇ ਮਈਆ ਅਤੇ ਤੀਰ ਮਰੇ ਸਨ। ਅੱਲਾ ਜਾਣਦਾ 2 ਵਾਰੀ ਭਾਈਜਾਨ ਉਦਾਂ ਬੋਲੀਏ ਜਦੋਂ ਮੇਰੇ ਮੌਲਾ ਹੁਸੈਨ ਨੇ 28 ਰਜਬ ਨੂੰ ਵਤਨ ਛੋੜਿਆ। ਅੱਲਾ ਜਾਣਦਾ 28 ਰਜਬ ਨੂੰ ਜਦੋਂ ਵਤਨ ਛੋੜਿਆ ਤਾਂ ਉਸ ਵੇਲੇ ਮੇਰੀ ਸੈਣ ਆਪਣੇ ਪੁੱਤਰ ਨੂੰ ਉਂਗਲ ਨਾਲ ਲਾ ਕੇ ਦਰਵਾਜ਼ੇ 'ਤੇ ਆਖ ਲਈਏ ਅਤੇ ਹੱਥ ਬੰਨ ਕੇ ਆਦੀ ਤੁਸਾਂ ਤਾਂ ਟੁਰੇ ਵੇਂਦੇ ਹੋ, ਤੇਰੇ ਬਗੈਰ ਸਾਡਾ ਕੌਣ ਸਹਾਰਾ ਹੈ? ਅਗਰ ਸਰਦਾਰ ਆਖੇ ਤਾਂ ਮੈਂ ਹੀ ਪੁੱਤਰ ਨੂੰ ਨਾਲ ਲਾ ਕੇ ਲੱਗੀਆਂ ਵਾਂ। ਮੇਰੇ ਮੌਲਾ ਫਰਮਾਇਆ ਬੇਸ਼ੱਕ ਲੱਗੀ ਆ। ਭਾਈਜਾਨ 3ਵਾਰੀ ਦਾਵੀਆਂ ਲਦੇ ਬੋਲੀਏ ਏਡਾ ਅਮੀਰ ਆਈ ਹਸਨ। ਅਮੀਰ ਇਸ ਵਜ੍ਹਾ ਤੋਂ ਮਸ਼ਹੂਰ ਹੈ ਜੋ ਪੂਰੇ 14 ਸਾਲ ਮਾਂ ਦੀ ਝੋਲੀ ਤੋਂ ਬਗੈਰ ਸੁੱਤਾ ਹੀ ਨਹੀਂ। ਤਾਰੀਖ ਪੜ੍ਹ ਕੇ ਵੇਖੋ ਕੋਈ ਇਤਨਾ ਮਾਂ ਨੂੰ ਇਸ ਬੇਟੇ ਨਾਲ ਪਿਆਰ ਆਈ। ਮਦੀਨਾ ਤੋਂ ਲੈ ਕੇ ਕਰਬਲਾ ਤਾਈਂ ਬਾਬਾ ਜੀ ਹਰ ਜਵਾਨ ਘੋੜੇ ਤੋਂ ਸਵਾਰ ਆਈ, ਲੇਕਿਨ ਵੈਦ ਕਾਸਿਮੇ ਜਿਹੜਾ ਮਾਂ ਦੇ ਨਾਲ ਮਹਿਮਾ ਲਈ ਸਵਾਰ ਆਈ ਇੱਕ ਲਾਜ਼ ਹੀ ਨਹੀਂ ਵਿਸਦੀ। ਅੱਲਾ ਜਾਣਦਾ ਦਾਵੀਆਂ ਲੱਦੇ ਜਦ 3ਵਾਰ ਵਾਪਸ ਵੱਲ ਹੈ ਨਾ ਤੇ ਮੇਰੀ ਸੈਣ ਫਰਮਾਇਆ ਕਾਸਿਮ ਅੱਜ ਜੀਂਦਾ ਵਾਦਾ। ਹੱਥ ਬੰਨ ਕੇ ਦਾ ਅੰਮਾ ਮੈਂ ਗਈਆਂ ਤਾਂ ਮੇਰਾ ਚਾਚਾ ਹੁਸੈਨ ਕੁਰਸੀ 'ਤੇ ਬੈਠਾ ਹੀ, ਸੱਜੇ ਪਾਸੇ ਮੇਰੇ ਚਾਚੇ ਅਬਾਸ ਖੜ੍ਹੇ ਹਨ, ਖੱਬੇ ਪਾਸੇ ਮੇਰੇ ਭੀਰਾ ਅਕਬਰ ਖੜ੍ਹਾ ਹੀ। ਮੈਂ ਗਈਆਂ ਤਾਂ ਚਾਚਾ ਗਾਜ਼ੀਆ ਦਾ ਖੜ੍ਹਾ ਹੀ, ਮੈਨੂੰ ਇਜਾਜ਼ਤ ਦਿਓ ਤਾਂ ਮੇਰਾ ਚਾਚਾ ਰੋ ਕੇ ਆਦਾ ਬੈਠਾ ਹੀ, ਮੈਂ ਤੈਨੂੰ ਟੋਰਾਂ ਮੇਰੀ ਕਮਰ ਦਾ ਜ਼ੋਰ ਟੁੱਟਦਾ। ਬਿਸਮਿਲ੍ਲਾ ਖਰਾਂ ਸਲਾਮਤ ਹੋਵੇ।
ਉਸਲੇ ਅਕਬਰ ਵਿਰਾ ਵੱਧਾ ਕਦਮਾਂ 'ਤੇ ਹੱਥ ਲਾ ਕੇ ਕਹਿਦਾ ਬਾਬਾ ਮੈਨੂੰ ਇਜਾਜ਼ਤ ਦਿਓ ਅਤੇ ਮੇਰਾ ਚਾਚਾ ਰੋ ਕਹਿਦਾ ਅਕਬਰ ਤੈਨੂੰ ਟੋਰਾਂ ਮੇਰੀ ਅੱਖੀ ਦਲੋਰ ਮੁੱਕਦਾ ਅੰਮਾ ਮੈਂ ਕਦਮਾਂ 'ਤੇ ਹੱਥ ਲਾ ਕੇ ਕਹਿਦਾ ਬਾਬਾ ਮੇਰੇ ਟੋਰਨ ਨਾਲ ਤਾਂ ਤੇਰਾ ਕੋਈ ਨੁਕਸਾਨ ਨਹੀਂ ਆਉਂਦਾ ਮੇਰਾ ਚਾਚਾ ਰੱਜ ਰੁਨਾ ਹੈ ਅਤੇ ਰੋ ਕਹਿਦਾ ਕਾਸਿਮ ਤੇਰੇ ਟੋਰਨ ਨਾਲ ਮੇਰੇ ਦੋ ਵੱਡੇ ਨੁਕਸਾਨ ਆਉਂਦੇ ਤੈਨੂੰ ਟੋਰਾਂ ਮੈਨੂੰ ਹੱਸਣ ਬਿਰਾ ਨਜ਼ਰ ਆਉਂਦੇ ਤੈਨੂੰ ਟੋਰਾਂ ਮੇਰੀ ਧੀ ਦਾ ਘਰ ਉਜੜਦਾ ਅੱਲਾ ਜਾਣਦਾ ਮੇਰੀ ਸਹਿਣ ਦੇਖ ਕੇ ਦੀ ਬੋਲੀ ਤਾਂ ਕਹਿੰਦਾ ਹੀ ਨਹੀਂ ਆਹ ਤੈਨੂੰ ਇਜਾਜ਼ਤ ਗਿਨਾ ਦੇਵਾਂ ਪੋਤਰੋਂ ਨਾਲ ਲਾ ਕੇ ਉਸ ਖੇਮੇ 'ਚ ਆਈਏ ਜਿੱਥਾਂ ਹੁਸੈਨ ਬੈਠੇ ਹਨ ਆਉਂਦਾ ਡਿੱਠਾ ਸ਼ਬੀਰ ਭਰਜਾਈ ਨੂੰ ਕੁਰਸੀ ਛੁੱਟ ਗਈ ਹੈ ਅੱਲਾ ਜਾਣਦਾ ਅੱਬਾਸ ਦੇ ਪਾਸੇ ਦੇਖ ਕੇ ਫਰਮਾਇੰਦੇ ਨੇ ਅੱਬਾਸ ਕੁਰਸੀ ਗਿਨਣਾ ਮੇਰੀ ਵੱਡੀ ਭਰਜਾਈ ਆਈ ਖੜੀ ਹੈ ਵੱਡੀਆਂ ਭਰਜਾਈਆਂ ਮਾਵਾਂ ਦੀ ਜਹਾਂ 'ਤੇ ਆਉਂਦੀਆਂ ਅੱਲਾ ਜਾਣਦਾ ਮੇਰੀ ਸਹਿਣ ਰੋ ਕੇ ਦੀਏ ਮੈਂ ਕੁਰਸੀ 'ਤੇ ਬਾਣ ਨਹੀਂ ਆਈ ਮੈਂ ਸਵਾਲਣ ਬਣ ਕੇ ਆਈ ਹਾਂ ਸ਼ਬੀ ਰੋ ਕੇ ਆਦੀ ਰੋ ਕੇ ਆਦਾ ਉਸ ਦੇ ਸਵਾਲ ਆ ਕੀ ਤੋਈ ਜਿੱਦਾਂ ਮੈਂ ਉਜੜ ਗਈ ਹਾਂ ਇਹੋ ਸਵਾਲ ਮਦੀਨੇ ਕਰੇ ਬਿਸਮਿਲਾ ਕਰਾਂ ਹੁਸੈਨ ਰਾਜ਼ੀ ਹੁਣੇ ਬਾਈ ਹੁਸੈਨ ਦੀ ਮਾਂ ਰਾਜ਼ੀ ਹੁਣੇ ਪਾਕ ਇਮਾਮ ਹੁਸੈਨ ਰਾਜ਼ੀ ਹੁਣੇ ਉੱਥੇ ਦਾ ਸਵਾਲ ਕੀਤਾ ਜਦੋਂ ਮੈਂ ਉਜੜ ਗਈ ਹਾਂ ਕਿਵੇਂ ਆਈ ਹੈ ਹੱਥ ਬੰਨ ਕੇ ਆਦੀ ਕਾਸਿਮ ਦੀ ਮੌਤ ਦੀ ਇਜਾਜ਼ਤ ਮੰਗਣ ਆਈ ਹਾਂ ਅੱਲਾ ਜਾਣਦਾ ਮੇਰਾ ਇਮਾਮ ਇਤਨਾ ਰੁਨੈਨ ਦਾੜੀ ਹੰਝੂਆਂ ਨਾਲ ਫੁੱਸ ਗਈ ਮੇਰੀ ਸੈਣ ਨੇ ਕਾਸਿਮ ਦੇ ਬਾਜ਼ੂ ਨਾਲੋਂ ਇੱਕ ਤਵੀਜ਼ ਖੋਲ੍ਹਾ ਭਾਈ ਜਾਨ ਜ਼ਾਕਿਰ ਤਾਂ ਤਵੀਜ਼ ਪੜ੍ਹਦੇ ਨੇ ਤਵੀਜ਼ ਨਾ ਹੀ ਉਸ 'ਤੇ ਮੇਰੇ ਮੌਲਾ ਹਸਨ ਬਾਦਸ਼ਾਹ ਦਾ ਵਸੀਅਤਨਾਮਾ ਲਿਖਿਆ ਹੋਇਆ ਜੀ ਪਹਿਲੀ ਵਸੀਅਤ ਲਿਖੀ ਹੋਈ ਆਈ ਹੁਸੈਨ ਭਰਾ ਔਖਾ ਵਕਤ ਜਦਾਂ ਆਵੇ ਮੇਰੇ ਪੁੱਤ ਨੂੰ ਇਜਾਜ਼ਤ ਦੇਵੇਂ ਦੂਈ ਵਸੀਅਤ ਲਿਖੀ ਹੋਈ ਹੈ ਜਿਹੜਾ ਹੀ ਔਖਾ ਵਕਤ ਹੋਵੇ ਮੇਰੇ ਪੁੱਤ ਨੂੰ ਘੋਟ ਬਣਾਵੇਂ ਤੋੜੇ ਲਾਜ਼ੇ ਵਾਸਤੇ ਬਣਾਵੇਂ ਮੇਰੇ ਪੁੱਤ ਨੂੰ ਇੱਕ ਵਾਰੀ ਬਨਰਾ ਜ਼ਰੂਰ ਬਣਾਵੇਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਹੁਸੈਨ ਰਾਜ਼ੀ ਹੁਣੇ ਭਾਈ ਹੁਸੈਨ ਦੀ ਮਾਂ ਰਾਜ਼ੀ ਹੁੰਦੇ ਪਾਕ ਇਮਾਮ ਹੁਸੈਨ ਰੰਗ ਲਾਉਂਦੇ ਮੌਲਤ ਵਾਲੀਆਂ ਧੀਆਂ ਦੇ ਪਰਦੇ ਸਲਾਮਤ ਰੱਖੇ ਮੌਲਤ ਵਾਲੀ ਜ਼ਿੰਦਗੀ ਦਰਾਜ਼ ਫਰਮਾਵੇ ਅੱਲਾ ਜਾਣਦਾ ਇਮਾਮ ਮੂੰਹ ਨਹੀਂ ਬੋਲੇ ਹੱਥ ਦੇ ਇਸ਼ਾਰੇ ਨਾਲ ਆ ਦਿਨ ਵੰਨ ਤਿਆਰੀ ਕਰਵਾ ਅੱਲਾ ਜਾਣਦਾ ਮੇਰੀ ਸੈਣ ਕਾਸਿਮ ਨੂੰ ਆਪਣੇ ਖੈਮੇ 'ਚ ਗਿਣ ਆਈਏ ਮੇਰਾ ਮੌਲਾ ਹੁਸੈਨ ਬਾਦਸ਼ਾਹ ਟੁਰਦੇ ਹੋਏ ਭੈਣ ਦੇ ਦਰ ਖੈਮੇ 'ਤੇ ਆਇਆ ਹੈ ਰਾਜ ਰੁਨਾ ਹੈ ਹੁਸੈਨ ਤਲੀਆਂ ਟੇਕ ਕੇ ਉੱਠੀਏ ਭਾਈ ਵਾਲ ਭੈਣ ਗੱਲ 'ਚ ਬਾਈ ਪਾ ਕੇ ਆਦੀ ਹੁਸੈਨ ਕਿਉਂ ਰੋਂਦਾ ਸੈਯਦ ਅਦਰ ਰੋਂਦੀ ਹੈ ਗੱਲ ਹੈ ਕਾਸਿਮ ਜੰਗ 'ਤੇ ਜੁੜ ਗਈ ਹੈ ਮੈਂ ਕਾਸਿਮ ਨੂੰ ਸਿਹਰਾ ਹੀ ਪਾਉਣਾ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਭਾਈ ਲਾਇਆ ਭਾਈ ਸ਼ਹਿਜ਼ਾਦੇ ਦੀ ਮਹਿੰਦੀ ਲਾਇਆ ਸ਼ਹਿਜ਼ਾਦੇ ਦੇ ਸਿਹਰੇ ਲਾਇਆ ਮੈਂ ਮੋਮਨਾਂ ਨੇ ਵਿਖਾਵਾਂ ਜੋ ਹੁਸੈਨ ਹਸਨ ਦੇ ਬੇਵਾ ਹਰਮ ਨੇ ਕਾਸਿਮ ਦੀ ਮਾਂ ਨੇ ਆਪਣੇ ਪੁੱਤ ਨੂੰ ਸਿਹਰੇ ਕਿਵੇਂ ਪਾਏ ਔਰ ਗਾਨਾ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੇਰੀ ਸੈਨ ਦੇਖ ਕੇ ਆਦੀਏ ਹੁਸੈਨ ਘਬਰਾ ਨਹੀਂ ਗੋ ਮੈਂ ਵਤਨ ਤੋਂ ਦੂਰ ਹਾਂ ਤਾਂ ਅਲੀ ਦੀ ਧੀ ਆਖੇ ਤਾਂ ਬਨਰੇ ਦੀ ਪੌਸ਼ਾਕਾਂ ਦੇਵਾਂ ਆਖੇ ਤਾਂ ਬਨਰੀ ਦੇ ਜ਼ੇਵਰ ਦੇਵਾਂ ਸੈਯਦ ਰੋ ਕੇ ਆਦੇ ਪੌਸ਼ਾਕਾਂ ਦੇ ਨਾ ਦੇ ਤੇਰੀ ਮਰਜ਼ੀ ਦੀ ਗੱਲ ਹੈ ਅੱਲਾ ਜਾਣਦਾ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਇਹ ਤੁਹਾਡੇ ਸਾਹਮਣੇ ਹੁਸੈਨ ਰਾਜ਼ੀ ਹੁਣੇ ਬਾਈ ਹੁਸੈਨ ਦੀ ਮਾਂ ਰਾਜ਼ੀ ਹੁਣੇ ਪਾਕ ਇਮਾਮ ਹੁਸੈਨ ਰੰਗ ਲਵਨੇ ਬਾਈ ਅੱਲਾ ਜਾਣਦਾ ਹੈ ਅੱਲਾ ਜਾਣਦਾ ਹੈ ਮੇਰੀ ਸੈਣ ਦੇਖ ਕੇ ਆਦੀ ਹੁਸੈਨ ਰੋ ਨਹੀਂ ਪਰੇਸ਼ਾਨ ਨਾ ਹੋ ਆਖੇ ਤਾਂ ਮੈਂ ਬਨਰੇ ਦੇ ਪੁਸ਼ਾਕਾਂ ਦੇਵਾਂ ਆਖੇ ਤਾਂ ਬਨਰੀ ਦੇ ਜ਼ੇਵਰ ਦੇਵਾਂ ਅੱਲਾ ਜਾਣਦਾ ਹੈ ਸੈਯਦ ਅਦਾ ਹੈ ਹਰ ਸ਼ਾਇਦ ਦੇ ਲੇਕਿਨ ਕਿਵੇਂ ਮਸਤੂਰਾਂ ਨੂੰ ਇਕੱਠਾ ਕਰ ਮੈਂ ਕਾਸਿਮ ਨੂੰ ਗਾਨਾ ਹੀ ਭਰਨਾ ਹੈ ਵਾਹ ਬਾਈ ਵਾਹ ਬਾਈ ਵਾਹ ਹੁਸੈਨ ਰਾਜ਼ੀ ਹੁਣੇ ਬਾਈ ਹੁਸੈਨ ਦੀ ਮਾਂ ਰਾਜ਼ੀ ਹੁਣੇ ਪਾਕ ਇਮਾਮ ਹੁਸੈਨ ਰੰਗ ਲਵਨੇ ਹੁਸੈਨ ਰਾਜ਼ੀ ਹੁਣੇ ਮੈਂ ਕਾਸਿਮ ਨੂੰ ਗਾਨਾ ਹੀ ਭਰਨਾ ਹੈ ਮੈਂ ਕਾਸਿਮ ਨੂੰ ਪੱਗ ਹੀ ਬਣਾਉਣੀ ਹੈ ਅੱਲਾ ਜਾਣਦਾ ਸਾਰੇ ਸਗਨ ਕਰਦੇ ਹਨ ਅੱਲਾ ਜਾਣਦਾ ਮੇਰੀ ਸੈਣ ਫਰਮਾਇਆ ਮੇਰੀ ਸੈਣ ਫਰਮਾਇਆ ਅੰਮਾ ਫਿਜ਼ਾ ਸਾਰੀਆਂ ਮਸਤੂਰਾਂ ਨੂੰ ਕਾਸਿਮ ਦੀ ਮਾਂ ਦੇ ਖੈਮੇ 'ਚ ਬੋਲਾ ਅਤੇ ਸਾਰੀਆਂ ਮਸਤੂਰਾਂ ਨੂੰ ਆਖ ਜਿਵੇਂ ਜਿਵੇਂ ਕਹਿ ਕੋਲੋ ਕਾਸਿਮ ਦੀ ਸ਼ਾਦੀ ਦਾ ਸਮਾਨ ਹੈ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਚਾਹ ਕੇ ਗਹਿਣਾ ਮੈਨ ਮੈਂ ਕਾਸਿਮ ਨੂੰ ਬਨਰਾ ਬਣਾਵਾਂ
ਮੈਨੂੰ ਅਜ਼ਮਤ ਹੁਸੈਨ ਦੀ ਕਸਮ ਹੈ, ਜਿਵੇਂ ਜਿਵੇਂ ਮਸਤੂਰਾਂ ਖੈਮੇ ਚੋਂ ਨਿਕਲੀਆਂ ਕਹੇ ਮਸਤੂਰ ਦੇ ਕੋਲ ਕਾਸਿਮ ਦੇ ਹਾਰਨ, ਕਹੇ ਮਸਤੂਰ ਕੋਲ ਕਾਸਿਮ ਦੀਆਂ ਪੋਸ਼ਾਕਾਂ, ਕਹੇ ਮਸਤੂਰ ਕੋਲ ਕਾਸਿਮ ਦੇ ਸਿਹਰੇ ਆਣ। ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਸੈਨ ਰਾਜ਼ੀ ਉਹਨੇ ਬਾਈ ਹੁਸੈਨ ਦੀ ਮਾਂ ਰਾਜ਼ੀ ਉਹਨੇ। ਅੱਲਾ ਜਾਣਦਾ ਹੈ ਕਹੇ ਮਸਤੂਰ ਕਾਸਿਮ ਨੂੰ ਸਿਹਰਾ ਵੱਧਦਾ ਹੈ, ਕਹੇ ਮਸਤੂਰ ਕਾਸਿਮ ਦੇ ਹਾਰ ਪਵਾਏਨ, ਕਹੇ ਮਸਤੂਰ ਕਾਸਿਮ ਨੂੰ ਗਾਨਾ ਵੱਧਦਾ ਹੈ। ਅੱਲਾ ਜਾਣਦਾ ਹੈ ਜਿੱਦਾਂ ਆਖਰੀ ਟਾਈਮ ਆਇਆ ਨਾ ਦਸਤਾਰ ਬੰਦੀ ਦਾ, ਮੇਰੇ ਮੌਲਾ ਹੁਸੈਨ ਫਰਮਾਉਂਦੇ ਨੇ ਸਾਰੇ ਸਗਾਂ ਤੁਸਾਂ ਕੀਤੇ ਨੇ ਪੱਗ ਮੈਂ ਬਣੇ ਸਾਂ। ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ। ਅੱਲਾ ਜਾਣਦਾ ਮੇਰੇ ਮੌਲਾ ਹੁਸੈਨ ਨੇ ਪੱਗ ਜਦੋਂ ਬਣਾਉਣੀ ਸ਼ੁਰੂ ਕੀਤੀ ਹੈ, ਪੇਚ ਵਲੈਂਦਾ ਆਏ, ਪੇਚ ਵਲੈਂਦਾ ਆਏ, ਇਹ ਲੜ ਖੁੱਲ੍ਹਾ ਛੋੜੇ ਅਸ ਪੇਚ ਵਲੈਂਦਾ ਹੈ, ਜਦੋਂ ਇਹ ਲੜ ਮੁੱਕਾ ਨਾ ਤਾਂ ਮੇਰੇ ਮੌਲਾ ਹੁਸੈਨ ਬਾਦਸ਼ਾਹ ਨੇ ਇਹ ਲੜ ਖਾੜੀ ਤਲੋਂ ਵਲਾਇਆ, ਗਰਦਨ ਦੇ ਤਲੋਂ ਵਲਾ ਕੇ ਪੜੇ ਅਕਾਲੋ ਇੰਨਾ ਲੀਲਾ ਹੈ ਵਾ ਇੰਨਾ ਇਲਹਿਰਾ। ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਸੈਨ ਰਾਜ਼ੀ ਉਹਨੇ ਭਾਈ ਹੁਸੈਨ ਦੀ ਮਾਂ ਰਾਜ਼ੀ ਉਹਨੇ ਪਾਕ ਇਮਾਮ ਹੁਸੈਨ ਰੰਗ ਲਵਨੇ ਭਾਈ। ਅੱਲਾ ਜਾਣਦਾ ਜਦੋਂ ਸਾਰੇ ਸਗਨ ਹੋ ਗਏ, ਕਾਸਿਮ ਤਿਆਰ ਹੋ ਗਿਆ, ਹਰ ਮਸਤੂਰ ਦਾ ਕਾਸਿਮ ਨੇ ਸਲਾਮ ਕੀਤਾ ਹੈ। ਜਿਹੜਾ ਹਰ ਮਸਤੂਰ ਦਾ ਸਲਾਮ ਕੀਤਾ ਸੀ ਨਾ, ਮੇਰੀ ਸੈਨ ਨੇ ਕਿਹਾ ਦੀ ਆਖਰੀ ਬਾਤ ਬਣ ਰਹੀ ਤਾਂ ਮਿਲੀ ਬਣ। ਮਨਰੀ ਦੇ ਖੈਮੇ ਤੇ ਦਰ ਖੈਮੇ ਤੇ ਰਾਜ ਰੁਨਾ ਕਾਸਿਮ ਤੇ ਰੋ ਕੇ ਆਦਾ ਖਲਾ ਚਾਚੇ ਦੀ ਧੀ ਮੇਰਾ ਆਖਰੀ ਸਲਾਮ ਹੋਵੇ, ਮੈਂ ਬਿਸਮਿਲਾ ਕਰਾਂ ਮੈਂ, ਬਿਸਮਿਲਾ ਕਰਾਂ ਸੈਨ ਰਾਜ਼ੀ ਉਹਨੇ ਬਾਈ ਹੁਸੈਨ ਦੀ ਮਾਂ ਰਾਜ਼ੀ ਉਹਨੇ। ਅੱਲਾ ਜਾਣਦਾ ਫੁੱਫੀਆਂ ਤੋਂ ਇਜਾਜ਼ਤ ਗਿਣ ਕੇ, ਬਾਬੇ ਤੋਂ ਇਜਾਜ਼ਤ ਗਿਣ ਕੇ ਮੈਦਾਨ ਕਰਬਲਾ ਚ ਕਾਸਿਮ ਆਇਆ, ਮੈਦਾਨ ਕਰਬਲਾ ਛੱਕਲ ਮਾਰ ਕੇ ਆਦਾ ਓ ਮਰ ਸਾਧ ਕੋਈ ਜਵਾਨ ਹੀ ਤਾਂ ਭੇਜ, ਇਹ ਜ਼ਾਲਿਮ ਟੁਰਦ ਹੋਇਆ ਅਰਜ਼ਕ ਦੇ ਕੋਲ ਆਇਆ, ਆਦੇ ਇਸ ਬੱਚੇ ਦੇ ਮੁਕਾਬਲੇ 'ਚ ਵੰਨ, ਇਹ ਦੇਖ ਕੇ ਆਦਾ ਮੈਂ ਹਜ਼ਾਰਾਂ ਨਾਲ ਇਕੱਲਾ ਲੜਦਾ, ਮੈਂ ਇਸ ਬੱਚੇ ਦੇ ਮੁਕਾਬਲੇ 'ਚ ਕਿਵੇਂ ਮੰਨਾਂ, ਅਲਬੱਤਾ ਮੇਰੇ ਪੰਜ ਪੁੱਤਰ ਹਨ, ਪਹਿਲੇ ਮੈਂ ਪੁੱਤਰਾਂ ਨੂੰ ਭੇਜਦਾ, ਇਸ ਕਮੀਨੇ ਨੇ ਪਹਿਲੇ ਪਹਿਲੇ ਆਪਣੇ ਛੋਟੇ ਪੁੱਤਰ ਨੂੰ ਭੇਜਿਆ। ਜਿਹੜਾ ਸ਼ਹਿਜ਼ਾਦੇ ਕਾਸਿਮ ਦੇ ਸਾਹਮਣੇ ਆਇਆ ਹੈ, ਇਹ ਜ਼ਾਲਮ ਦੇਖ ਕੇ ਆਦਾ ਕਾਸਿਮ ਵਾਰ ਕਰ, ਸੈਦ ਦੇਖ ਕੇ ਆਦਾ ਅਸਾਂ ਹਾਸ਼ਮੀਆਂ ਦਾ ਸ਼ੇਵਾ ਹੀ ਨਹੀਂ, ਅਸਾਂ ਵਾਰ ਕਦੀ ਕੀਤਾ ਹੀ ਨਹੀਂ, ਪਹਿਲਾਂ ਤੂੰ ਵਾਰ ਕਰ, ਮੈਂ ਤਾਂ ਬਾਅਦ ਪਿੱਛੋਂ ਤਾਂ ਮੈਂ। ਅੱਲਾ ਜਾਣਦਾ ਇਸ ਵਾਰ ਕੀਤਾ ਕਾਸਿਮ ਖਤਾ ਕੀਤਾ ਹੈ, ਕਾਸਿਮ ਵਾਰ ਕੀਤਾ ਇਸ ਮਲੌਨ ਨੂੰ ਫਿਨਾਰ ਕੀਤਾ। ਅੱਲਾ ਜਾਣਦਾ ਵਤਰੂ ਜਿਹਾ ਪੋਤਰ ਆਇਆ ਹੈ, ਕਾਸਿਮ ਫਿਨਾਰ ਕੀਤਾ ਹੈ, ਵਤਰੀ ਜਿਹਾ ਪੋਤਰ ਆਇਆ ਹੈ, ਕਾਸਿਮ ਫਿਨਾਰ ਕੀਤਾ ਹੈ, ਆਖਿਰ ਤੇ ਜ਼ਾਲਿਮ ਦੋ ਪੁੱਤਰ ਇਕੱਠੇ ਭੇਜਣ। ਮੈਨੂੰ ਅਜ਼ਮਾ ਤੇ ਹੁਸੈਨ ਦੀ ਕਸਮ ਹੈ, ਟਿੱਬਾ ਕਰਬਲਾ ਤੇ ਖਲੋ ਕੇ ਜੰਗ ਦੇ ਦਖਲਾ ਅੱਬਾਸ, ਹਕਲ ਮਾਰ ਕੇ ਦਾ ਕਾਸਿਮ ਇਹਨਾਂ ਦੋ ਦੇ ਦਰਮਿਆਨ 'ਚ ਘੋੜਾ ਰੱਖ, ਇੱਕ ਦੀ ਗਰਦਨ 'ਚ ਹੱਥ ਪਾ, ਇੱਕ ਦੇ ਵਾਲਾਂ 'ਚ ਹੱਥ ਪਾ। ਅੱਲਾ ਜਾਣਦਾ ਸ਼ਹਿਜ਼ਾਦੇ ਅਮੀਰ ਕਾਸਿਮ ਨੇ ਇੱਕ ਦੀ ਗਰਦਨ 'ਚ ਹੱਥ ਪਾਇਆ ਹੈ, ਇੱਕ ਦੇ ਵਾਲਾਂ 'ਚ ਹੱਥ ਪਾ ਕੇ ਟਕਰਾ ਕੇ ਨਾਰਾ ਤਕਬੀਰ ਬੁਲੰਦ ਕੀਤਾ ਹੈ। ਸ਼ਾਬਾਸ਼ ਭਾਈ ਸ਼ਾਬਾਸ਼, ਜ਼ਿੰਦਗੀ ਦੇ ਰਾਜ਼ ਹੋਵੇ, ਇਹ ਦੋਵੇਂ ਮਲੌਨ ਫਿਨਾ ਰੋਏਨ, ਆਖਿਰ ਤੇ ਇਹ ਕਮੀਨਾ ਸ਼ਰਾਬ ਪੀ ਕੇ ਨੇਜ਼ੇ ਨੂੰ ਘੁਮਾਇੰਦਾ ਹੋਇਆ ਆਪਣੇ ਖੈਮੇ 'ਚ ਨਿਕਲਿਆ, ਅੱਬਾਸ ਤੋਂ ਟਿੱਬਾ ਛੁੱਟ ਗਿਆ ਹੈ, ਉਬਾਲੇ ਕਦਮ ਚਾਹੁੰਦਾ ਹੋਇਆ ਅੱਲਾ ਜਾਣਦਾ ਉੱਥਾਂ ਆਇਆ ਜਿੱਥਾਂ ਮੇਰੇ ਮੌਲਾ ਬੈਠੇ ਆਣ, ਕਦਮਾਂ 'ਤੇ ਹੱਥ ਲਾ ਕੇ ਦੇ ਮਾਂ ਦੇ ਖਾਲੀ ਵੱਲਣ ਦਾ ਵਾਸਤਾ ਹੀ ਮੈਨੂੰ ਵੰਨਣ ਦੇ। ਹੁਣ ਜਿਹੜਾ ਆਉਂਦਾ ਪੀ ਹੈ ਨਾ, ਇਹ ਇਕੱਲਾ ਹਜ਼ਾਰਾਂ ਨਾਲ ਲੜਨ ਵਾਲਾ ਹੈ। ਅੱਲਾ ਜਾਣਦਾ ਹੈ ਮੇਰੇ ਇਮਾਮ ਦੇਖ ਕੇ ਫਰਮਾਉਂਦੇ ਨੇ, ਪਹਿਲੇ ਵੇਖ ਤਾਂ ਸਹੀ ਮੈਦਾਨ ਕਰਬਲਾ 'ਚ ਖੜਾ ਕੌਣ ਹੈ, ਇਹ ਵੀ ਤਾਂ ਆਪਣੇ ਜ਼ਮਾਨੇ ਦਾ ਅਲੀ ਹੈ, ਮੈਂ ਜਾਣਦਾ ਇਹ ਮੇਰੇ ਪੁੱਤਰ ਦਾ ਕਾਤਿਲ ਨਹੀਂ। ਅੱਲਾ ਜਾਣਦਾ ਹੈ ਮੇਰਾ ਜਨਾਬ ਅੱਬਾਸ ਟਿੱਬਾ ਕਰਬਲਾ 'ਤੇ ਦੁਬਾਰਾ ਆਇਆ, ਹਕਲ ਮਾਰ ਕੇ ਦਿਆ ਕਾਸਿਮ ਹੋਸ਼ਿਆਰ ਹੋਵਨ, ਤਿਆਰ ਹੋਵਨ, ਇਹ ਉਹ ਜ਼ਾਲਿਮ ਪਿਆਦਾ ਹੈ ਜਿਹੜਾ ਹਜ਼ਾਰਾਂ ਨਾਲ ਇਕੱਲਾ ਲੜਦਾ ਹੈ, ਇਹ ਜ਼ਾਲਿਮ ਰੇਖ ਕੇ ਆਦਾ ਕਾਸਿਮ ਵਾਰ ਕਰ, ਕਾਸਿਮ ਰੇਖ ਕੇ ਆਦਾ ਅਸਾਂ ਕਦੀ ਨਹੀਂ ਪਹਿਲੇ ਵਾਰ ਕੀਤੇ, ਤੂੰ ਵਾਰ ਕਰ, ਜ਼ਾਲਿਮ ਵਾਰ ਕੀਤਾ ਹੈ, ਕਾਸਿਮ ਖਤਾ ਕੀਤਾ ਹੈ, ਮੈਂ ਜਨਾਬ ਕਾਸਿਮ ਨੇ ਵਾਰ ਕੀਤਾ ਹੈ, ਮਲੌਨ ਫਿਨਾਰ ਹੋਇਆ ਹੈ। ਅੱਲਾ ਜਾਣਦਾ ਹੈ ਜਦਾਂ ਇਹ ਫਿਨਾਰ ਹੋਇਆ ਉਸ ਲਕਮੀਨਾ ਸਾਰਿਆਂ ਫੌਜ ਦੇ ਪਾਸੇ ਰੇਖ ਕੇ ਆਦਾ ਹੈ,
ਭਾਵੇਂ ਕੱਲੇ ਭਾਵੇਂ ਬਚਪਨ ਭਾਵੇਂ ਪਿਆਸੇ ਨੇ, ਇੱਕ ਦੋ ਬੰਦਿਆਂ ਦਾ ਕੰਮ ਨਹੀਂ, 9 ਲੱਖ ਫੌਜ ਹਵਾਲਾ ਕਰੋ। ਇਦੋ 9 ਲੱਖ ਫੌਜ ਕਾਸਿਮ ਤੇ ਹਮਲਾ ਕੀਤਾ। ਅੱਲਾ ਜਾਣਦਾ ਕਹਿ ਲੱਗਾ ਟਿੱਬੇ ਤੇ ਚੜ੍ਹ ਤੇ ਨਾਰਾ ਤਕਬੀਰ ਬੁਲੰਦ ਕਰਦਾ ਏ, ਕਹਿਣ ਲੱਗਾ ਟਿੱਬੇ ਤੇ ਚੜ੍ਹ ਕੇ ਆਦਾ ਅੱਲਾਹੁ ਅਕਬਰ। ਸ਼ਬੀਰ ਰੋਂਦਾ ਰੋਂਦਾ ਜ਼ਮੀਨ ਤੇ ਬਹਿ ਵੰਨਿਆ ਤੇ ਰੋ ਕੇ ਆਖਿਆ ਸ਼ਾਬਾਸ਼ ਮੈਨੂੰ ਚਾਚਾ ਜਾਫਰ ਤਿਆਰ ਯਾਦ ਦਿਵਾਇਆ। ਬਿਸਮਿਲਾ ਕਰਾਂ ਬਿਸਮਿਲਾ ਕਰਾਂ ਹਮਲਾ ਜੋ ਕਰੇ ਆਖਿਆ ਮੈਨੂੰ ਬਾਬਾ ਅਲੀ ਯਾਦ ਦਿਵਾਏ, ਮੈਨੂੰ ਅਜ਼ਮਾ ਤੇ ਹੁਸੈਨ ਦੀ ਕਸਮ ਜਿਤਨੇ ਜਵਾਨ ਟੁਰੇ ਨ ਹਰ ਜਵਾਨ ਨੂੰ ਅਕਬਰ ਤੇ ਗਾਜ਼ੀ ਸਵਾਰ ਕੀਤਾ, ਵੈਦ ਕਾਸਿਮ ਜਿਹਨੂੰ ਹੁਸੈਨ ਚਾਕ ਜ਼ੀਨੇ ਸਵਾਰ ਕੀਤਾ। ਅੱਲਾ ਜਾਣਦਾ ਹੈ ਜੰਗ ਲੜਦਾ ਵਧਾਈ ਲੜਦਾ ਵਧਾਈ ਯਾ ਕਮੀਨੇ ਗੁਰਜ਼ ਮਾਰਿਆ ਜ਼ੀਨ ਤੂੰ ਕਾਸਿਮ ਜ਼ਮੀਨ ਤੇ ਆਏ, ਜ਼ਮੀਨ ਤੇ ਆਉਣਾ ਹੀ ਜਿਤਨੇ ਜਵਾਨ ਟੁਰੇ ਨੇ ਯਾ ਘੋੜਿਆਂ ਤੋਂ ਲੱਥੇ ਨ ਹਰ ਕਹਿ ਸਾਡ ਮਾਰਿਆ, ਕਹਿ ਆਖਿਆ ਚਾਚਾ ਹੁਸੈਨ, ਕਹਿ ਆਖਿਆ ਮਾਮਾ ਹੁਸੈਨ, ਕਹਿ ਆਖਿਆ ਬਾਬਾ ਹੁਸੈਨ, ਜਿੱਦਾਂ ਕਾਸਿਮ ਲੱਥੇ ਰੋ ਕੇ ਆਦਾ ਅੰਮਾ ਮੇਰਾ ਛੇਕੜੀ ਸਲਾਮ ਹੋਈ। ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੇਰੇ ਮੌਲਾ ਹੁਸੈਨ ਬਾਦਸ਼ਾਹ ਮੈਦਾਨ ਕਰ ਬੁਲਾਏ ਚਾਇਨ ਹਕਲ ਮਾਰ ਗਿਆ ਦਾ ਜਵਾਬ ਦੇ ਬੁਝੜਾ ਚਾਚਾ ਗੁਲੇਂਦਾ ਉਹਦੇ, ਮੈਨੂੰ ਅਜ਼ਮਾ ਤੇ ਹੁਸੈਨ ਦੇ ਕਸਮ ਕਹਿ ਟੁਕੜੇ ਚ ਆਵਾਜ਼ ਨਹੀਂ ਚਾਚਾ ਮੈਂ ਇੱਥੇ ਹਾਂ, ਕਹਿ ਟੁਕੜੇ ਚ ਆਵਾਜ਼ ਆਉਂਦਾ ਚਾਚਾ ਮੈਂ ਇੱਥੇ ਆਈ। ਇਮਾਮ ਨੇ ਅਬਾ ਜ਼ਮੀਨ ਤੇ ਵਿਛਾਈ ਟੁਕੜੇ ਚੁਣਨੇ ਸ਼ੁਰੂ ਕੀਤੇ, ਅਸ ਵੇਖ ਕੇ ਤੇ ਸਬਜ਼ ਕਬਾ ਵਾਲਾ ਜਵਾਨ ਜਿਹੜਾ ਹੁਸੈਨ ਨਾਲ ਟੁਕੜੇ ਵਧਾ ਚੁਣੇ ਦਾ, ਹੁਸੈਨ ਰੋ ਗਿਆ ਦਾ ਕੌਣ ਆਦਾ ਮੈਨੂੰ ਸੁਣਿਆ ਮੈਂ ਕਾਸਿਮ ਦਾ ਬਾਬਾ ਹਸਨ। ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਅੱਲਾ ਜਾਣਦਾ ਏ ਔਖੇ ਤੇ ਭਵੇਂ ਸੌਕੇ ਕਾਸਿਮ ਦੀ ਲਾਜ ਦੀ ਗੱਜੜੀ ਬਣਾਈ ਐ, ਗੱਜੜੀ ਬਣਾ ਕੇ ਹਾਂ ਨਾ ਲਾ ਕੇ ਟੁਰ ਪਈ ਐ, ਸੁੱਚੇ ਦਾਦਾ ਆਪਣੇ ਆਪ ਨੂੰ ਆਦਾ ਇਸ ਹਾਲਤ ਚ ਵਿਖਾਵਾਂ, ਵੇਖਣ ਤੋਂ ਪਹਿਲੇ ਮਾਂ ਮਰਵੇ ਸੀ। ਅੱਲਾ ਜਾਣਦਾ ਗੰਜ ਸ਼ੋਦਾ ਚ ਗੰਢ ਰੱਖ ਕੇ, ਅੱਲਾ ਜਾਣਦਾ ਜਦਾਂ ਖੇਮੇ ਚ ਆਇਆ ਜਿਵੇਂ ਜਿਵੇਂ ਇੰਤਜ਼ਾਰ ਖੜੀ ਆਈ ਸਹੀ ਫਮਾ ਹਕਲ ਮਾਰ ਗਿਆ ਦੀ ਸਰਦਾਰ ਮੇਰੇ ਪੋਤਰ ਵਫਾ ਨਹੀਂ ਕੀਤੀ, ਸੈਦ ਰੋ ਗਿਆ ਦਾਈਂ ਵਫਾ ਕੀਤੀ ਏ ਜੋ ਇੰਜ ਕਰਨੀ ਗਏ ਨਹੀਂ, ਆਦੀ ਐਤਮਤ ਮੇਰੇ ਪੁੱਤ ਦੀ ਲਾਸ਼ ਕਿਉਂ ਨਹੀਂ ਗਿਣਾਇਆ, ਰੋ ਗਿਆ ਦਾ ਇਸ ਹਾਲਤ ਚ ਦੇਖ ਸੈਂ ਬਰਦਾਸ਼ਤ ਨਾ ਕਰ ਸਕਸੀ, ਰੋ ਗਿਆ ਦੀ ਸਰਦਾਰ ਮੈਂ ਹੱਸਣ ਦਾ ਬੇਵਹਰਮਾ ਤੈਂ ਸਰਦਾਰ ਦੀ ਫਰਜਾਈਆਂ ਮੈਂ ਜ਼ਰੂਰ ਸਬਰ ਕਰੇ ਸਾਂ। ਅੱਲਾ ਜਾਂਡਾ ਇਮਾਮ ਗੰਜ ਸ਼ੋਦਾ ਚਾਇਆ ਏ ਗੰਢ ਚਾ ਕੇ ਜ਼ਈਫਾ ਮਾਂ ਦੇ ਸਾਹਮਣੇ ਆ ਰੱਖੀਏ, ਜਿੱਦਾਂ ਜ਼ਈਫਾ ਮਾਂ ਦੇ ਸਾਹਮਣੇ ਰੱਖੀਏ ਬੀਬੀ ਆਦੀ ਮੈਂ ਤਾਂ 13 ਸਾਲਾਂ ਦਾ ਜਵਾਨ ਪੁੱਛਿਆ। ਅੱਲਾ ਜਾਂਡਾ ਸ਼ਬੀਰ ਹੋ ਗਿਆ ਦਈ ਗੰਢ ਗੋਲੀ ਕਾਸਿਮੇ, ਅੱਲਾ ਜਾਣਦਾ ਮੇਰੀ ਸੈਣ ਨੇ ਗੰਢ ਖੋਲੀਏ, ਕੋਈ ਟੁਕੜਾ ਕਿੱਥੋਂ ਚੈਂਦੀ ਹੈ ਚੁੰਮ ਕੇ ਰੱਖ ਛੁੜੈਂਦੀ ਹੈ, ਕੋਈ ਟੁਕੜਾ ਕਿੱਥੋਂ ਚੈਂਦੀ ਹੈ ਚੁੰਮ ਕੇ ਰੱਖ ਛੁੜੈਂਦੀ ਹੈ, ਸ਼ਬੀਰ ਹੋ ਗਿਆ ਦਗਿਆ ਬੈਠੀ ਗੁਲੈਂਦੀ ਹੈ, ਰੱਜ ਰੁਨੀ ਹੈ ਮੇਰੀ ਸੈਣ ਤੇ ਰੋ ਕੇ ਆਦੀ ਹੈ ਬੈਠੀ ਬਰਗ ਗੁਲੈਂਦੀਆਂ ਚਿਹਰੇ ਦੇ, ਮੂੰਹ ਪੁੱਤਰ ਦਾ ਚੁੰਮਦੀ ਹਾਮੀ ਮੈਂ ਕੋ ਨਹੀਂ ਲੱਭਦੇ, ਉਹ ਰੁਖਸਾਰੇ ਦੇ ਮੈਂ ਡਿੱਠੇ ਨ ਬਰ ਗਏ। ਉਜੜੀ ਗੋਥੀ ਵਿਵਹਾਰ ਸੁਨਾਲ ਕਲਾ
ਬਾਕੀ ਰੱਖਿਆ ਜਦੋਂ ਲਾਸ਼ ਚਾਕ ਕਰੀਬ ਆ ਬੈਠ ਮੇਰੀ ਸੈਣ ਨੇ ਗੰਢ ਖੋਲੀ ਰਜ ਰੁਨੀ ਹੈ ਕਾਸਿਮ ਦੀ ਮਾਂ ਆਖੋ ਤੇ ਵੈਣ ਸੁਣਾਵਾਂ ਰਜ ਰੁਨੀ ਹੈ ਮੇਰੀ ਸੈਣ ਤੇ ਰੋ ਰੋ ਕੇ ਆਦੀ ਬੈਠੀ ਉੱਠ ਜਾਗ ਵੇ ਕਾਸਿਮ ਲਾਡ ਲਿਆ ਉੱਠ ਜਾਗ ਵੇ ਕਾਸਿਮ ਲਾਡ ਲਿਆ ਤੇਰੀ ਅਮੜੀ ਲਾਸ਼ ਤੇ ਆ ਗਈ ਉੱਠ ਜਾਗ ਵੇ ਕਾਸਿਮ ਲਾਡ ਲਿਆ ਤੇਰੀ ਅਮੜੀ ਸ਼ੁੱਧ ਆ ਗਈ ਏ ਮੇਰੀ ਮਿਹਨਤ ਤੇਰਾ ਸਲਾ ਮੇਰੀ ਮਿਹਨਤ ਤੇਰਾ ਸਲਾ ਦੀ ਪਾਲੋ ਵਿੱਚ ਤੱਕ ਦੀ ਰੁਮੇ ਆ ਗਏ
قاسم دی لاش تے آئی ہے میرے مولا فرماندن ہر کوئی دائے میری دھی کیوں نہیں آئی راج رونی ہے حبش دی ملکہ تے رو کے حسین نو آدی ہے او لاش تے جاندی ہے پر تے تو بے شرم آندی واہ بسم اللہ بسم اللہ کرو بسم اللہ کرو لاش آخری وین بھائی ہر مزدور رونی ہے میری سین اپنے وارث دی لاش تے آ بیٹھی اللہ جان دا راج رونی حسین دی دھی تے رو رو کے اپنے وارث نو آدی بیٹھی ہے تو امیر دا پتر ہے امیر جو ہے تے کو ملن غریب دی دھی آئی تو امیر واہ واہ بسم اللہ بسم اللہ بسم اللہ بسم اللہ سین راضی ہوئی بے حسین دی ماں راضی ہوئی میں بسم اللہ کر میں بسم اللہ کر تو امیر دا پتر ہے امیر جو ہے تے کو ملن غریب دی آئی ہے تو کس گیا ہے میں کن ونن تے تو پچھن حسین دی آئی ہے لبنے سوڑیاں گلیاں وچ کیویں ٹرنا سوڑیاں گلیاں وچ یا گل میں کو سمجھ آوے اللہ لعنت اللہ قوم الظالمین بسم اللہ ماتم حسین بھائی